तीन महीने च तेरे अबू ने दूनी का भारा याद किया। कैन यू ड्राइव नेल योर आईज, मतलब ख्वाजे का गोवा डड्डू बेतुका ही साथ देता। बेतुका बेतुका नहीं। अस्सलाम वालेकुम यार नाज़रीन। यार गल पता की है, इन्होंने जा पाए 24 घंटे कोई ना कोई मैनू ना इन्होंने इन्होंने कोई बिच चीका शुरू किया ही होंगे इन्होंने। नहीं तो बहस साढ़े ना करन दे। तुसीं अस्सलाम वालेकुम यार, बहस हो रही थी ना, गल मैं इन्नी की, मैं यार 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 ही होंगे आ, भरा भरा ही होंगे, लेकिन यारां दा जिहड़ा मुकाम है ना, जिहड़ा यार जिंदगी च काम आउंदे ने, ओह भरावां दा भी नहीं होंदा मेरे हिसाब नाल। अच्छा जी, अगो भाए नूं नहीं बहस कर रहे, उसे बहस च मैं सलाम लै लई यार मादर तो ए नादरी नूं। सही गल, ओए नादरी नूं ए यार जी, हांजी अगो वी सानूं कहण लग पैंदे ने, कह कई जांदे कहण दे यार। यार मैनूं इक बंदे ने कहा, उहने कहा जानी साहब नूं मेरा मैसेज दई, एन जी अपना ख्याल रख्या करो, मुहब्बत करदे आ तेरे नाल, तबीयत दा दसो की गल आ यार जी, की अपना प्यार ए, आई लव यू जानी साहब, सची मुझे बच गए, सची मुझे बच गई आपी आके पैगाम याद करना ही। मैंने मरन ना तुहानू की याद करना, मैनू दसो। ओहो मैनू याद करनगे ना, सही गल यार, इहदे नाल बहिंदा हुंदा सी। सही गल, दुनिया ने कहना केडे केडे जवाबदार कराते। हां सही गल, फरीद साहब इह ਸਾਡੇ ਪਾਕਿਸਤਾਨ ਦੀ ਇਹ ਨਾ ਇਹ ਅਲਮੀਆਂ ਵਾ ਕਿ ਹੁਣ ਦੇਖੋ ਜੀ ਸਜਾਦ ਜਾਨੀ, ਸਜਾਦ ਜਾਨੀ ਕੱਲ੍ਹ ਨੂੰ ਫੈਸਲ ਰਾਮੇ ਮਰੇ ਤਾਂ ਲੋਕਾਂ ਨੂੰ ਪਤਾ ਲੱਗਣਾ ਕਿ ਅਸਲ ਸਜਾਦ ਜਾਨੀ ਹੈ ਕੀ ਸੀ। ਸਹੀ ਗੱਲ, ਅੱਲਾ ਪਾਕ ਤੁਹਾਨੂੰ ਵੀ ਮੇਰੀ ਜ਼ਿੰਦਗੀ ਲਾ ਦੇਵੇ। ਉਹਨੇ ਤੇਰੀ ਲਾਈ ਹੈ ਵੈਸੇ, ਹੈ ਉਹਨੇ ਤੇਰੀ ਲਾਈ ਆ। ਅੱਛਾ ਜੀ, ਲਓ ਜੀ ਨਾਜ਼ਰੀਨ, ਫੈਸਲਾ ਤੁਹਾਡੇ ਹੱਥ ਚ, ਤੁਸੀਂ ਥੱਲੇ ਕਰਨਾ ਭਰਾ, ਨੋ ਡਾਊਟ ਭਰਾ ਭਰਾ ਖੂਨ ਹੁੰਦਾ, ਬੜਾ ਕੁਛ ਹੁੰਦਾ, ਲੇਕਿਨ ਮੈਂ ਮੇਰਾ ਇਹ ਮੌਕਫ ਆ ਕਿ ਸਾਡੇ ਵਰਗੇ ਜਿਹੜੇ ਸ਼ਹਿਜ਼ਾਦੇ ਵਾਰਾ ਫਿਰਨ ਵਾਲੇ ਬਾਹਰ ਅੰਦਰ ਵਾਧੇ ਘਾਟੇ ਘਰੋਂ ਦੱਸਿਓ ਬਗੈਰ ਲਾਹੌਰ ਸੋਦੋ ਵਾਟਰ ਪਾਰਕ ਚਲੇ ਗਏ ਯਾਰਾਂ ਦੇ ਨਾਲ, ਨਹਿਰ ਤੇ ਨਹਾਉਣ ਚਲੇ ਗਏ, ਘਰ ਕਿਸੇ ਦਾ ਕਹਿ ਕੇ ਉੱਧਰ ਚਲੇ ਗਏ, ਉੱਥੇ ਯਾਰ ਹੀ ਕੰਮ ਆਉਂਦੇ ਨੇ ਬੇਸ਼ੱਕ। ਭਰਾ ਗੱਦਾਰੀ ਕਰਦੇ ਨੇ, ਲੱਭਦੇ ਫਿਰਦੇ ਜਾ ਕੇ ਦਾਬਾ ਜੀ ਉੱਥੇ ਫਿਰਨ ਦਿਆ ਜੇ, ਯਾਰ ਜਿਹੜਾ ਜਾ ਕੇ ਕਹਿੰਦਾ ਬਈ ਨਹੀਂ ਉਹ ਤੇ ਮੇਰੇ ਘਰ ਸੁੱਤਾ ਵਾ ਆਰਾਮ ਨਾਲ, ਕੋਈ ਐਸਾ ਰੌਲਾ ਹੀ ਨਹੀਂ ਸਵੇਰੇ ਆ ਜਾਏਗਾ। ਭਰਾ ਨਹੀਂ ਭਲਾ ਸੋਚਿਆ, ਇਹ ਗਲਤ ਗੱਲ ਹੈ ਕੀ ਕੀ ਸਹੀ। ਅਸਲ ਤੁਹਾਨੂੰ ਦੱਸਾਂ ਕਿ ਨੌਵਾਂ ਨਾਲੋਂ ਮਾਸ ਨਹੀਂ ਜੁਦਾ ਹੁੰਦਾ, ਨੌਵਾਂ ਨਾਲੋਂ ਸੱਸ ਨਹੀਂ ਜੁਦਾ ਹੁੰਦੀ, ਨੌ ਤੇ ਸੱਸ ਹੁੰਦੀ ਆ। ਮਾਸ ਮਾਸ ਕਿਹੜਾ, ਨੌ ਤੇ ਸੱਸ ਦਰਾਣੀ ਜਠਾਣੀ ਸਕੀਮ। ਨਹੀਂ ਨਹੀਂ ਉਸਤਾਦ ਜੀ, ਨੌ ਤੇ ਸੱਸ ਦੀ ਨਹੀਂ ਬਣਦੀ, ਨਹੀਂ ਨਾ ਬਣਦੀ, ਨੌ ਤੇ ਮਾਸ ਜੁਦਾ ਨਹੀਂ ਹੁੰਦੇ ਸਾਰੇ, ਨਾਖਨੋਂ ਸੇ ਸਕਿਨ ਜੁਦਾ ਨਹੀਂ ਹੋਤੀ। ਇਹ ਗੱਲ ਯਾਰ ਇੱਕ ਤੇ ਨਾਜ਼ਰੀਨ ਮੈਂ ਇਹਨਾਂ ਮਸਾਲਾਂ ਤੇ ਫਿੱਕੀਆਂ ਮਸਾਲਾਂ ਤੇ ਇੰਨਾ ਕੁ ਦੁਖੀ ਆ ਨਾ, ਮੈਂ ਇੰਨਾ ਕੁ ਦੁਖੀ ਆ ਨਾ। ਅੱਛਾ ਨੌ ਨਾਲੋਂ ਮਾਸ ਨਹੀਂ ਜੁਦਾ ਹੁੰਦੇ, ਅੱਛਾ ਕੰਨ ਨਾਲੋਂ ਮੂੰਹ ਨਹੀਂ ਜੁਦਾ ਹੁੰਦਾ, ਇਹ ਵੀ ਸਹੀ ਆ। ਅੱਖਾਂ ਨਾਲੋਂ ਪਲਕਾਂ ਨਹੀਂ ਜੁਦਾ ਹੁੰਦੀਆਂ, ਨਾਲ ਲੱਗੀਆਂ ਨੇ। ਸਕਿਨ ਨਾਲੋਂ ਜਿਸਮ ਨਾਲੋਂ ਬਾਹਾਂ ਨਹੀਂ ਜੁਦਾ ਹੁੰਦੀਆਂ, 36,000 ਇੱਦਾਂ ਦੀਆਂ ਮਸਾਲਾਂ ਬਣਾ, ਇਹਦੇ 'ਚ ਕਿਹੜੀ ਐਸੀ ਗੱਲ ਆ ਨੌਵਾਂ ਨਾਲੋਂ ਮਾਸ ਨਹੀਂ ਜੁਦਾ ਹੁੰਦੇ ਵੀ ਬੰਦਾ ਕਹੇ ਵੀ ਕੋਈ ਫਾਈਨਲ ਗੱਲ ਕਰਤੀ ਕਿਸੇ ਨੇ। ਚਲੋ ਫਾਈਨਲ ਵੀ ਕੀਤੀ, 36,000 ਇੱਦਾਂ ਦੀਆਂ ਮਸਾਲਾਂ ਬਣਾ ਲਓ, ਤੁਸੀਂ ਉਹ ਲੋਕ ਲਾਈ ਲੱਗੋ ਸਾਰੇ, ਤੁਸੀਂ ਉਹ ਕੌਮ ਕਿਤੇ ਗੱਲ ਸੁਣੀ ਕਿਸੇ ਨੇ ਕਹਿਤੀ ਤੇ ਜਿਉਂ ਸਦੀਆਂ ਸਦੀਆਂ ਅੱਗੇ ਤੋਂ ਅੱਗੇ ਨੌਵਾਂ ਨਾਲੋਂ ਮਾਸ ਨਹੀਂ। ਤੂੰ ਅੱਜ ਤੋਂ ਬਾਅਦ ਕਹਿਣਾ ਵਾ ਕਿ ਲੱਤਾਂ ਨਾਲੋਂ ਪੈਰ ਨਹੀਂ ਜੁਦਾ ਹੁੰਦੇ,
इज की गलत आ, ये नौवां ते मासां नालों वड्डी मिसाल आ, नौवां नालों मास जुदा हुंदे आ, नौ कटी दे नहीं ओ नाखून ही कटी दा मास ते नाल ही रहिंदा ना हुण नौवां नालों मास जुदा नहीं हुंदे ये मिसाल आ, तू ना इदा ना कर, तू ये ना देख भी एक पुरानी मिसाल आ ते मैं हक सच दा फैसला कर, नौवां नालों मास जुदा नहीं हुंदे, जदों तुसीं नौ कट दिंदे हो नौ थले डिग पैंदे कूड़े च सिट दिंदे हो तो मास नाल ना लगा हुंदा उहनां दे कोई, उहनां दे नाल कोई मास लगा हुंदा तो जुदा हो नहीं जांदे। हुण गल उहनां ने कीती है सारे नौ दी जिहड़ा विचों आ, ठीक आ, ते जां ते कहिंदे ना कि जिहड़े पिछला नौ हुंदा ना उहनां नालों मास नहीं जुदा हुंदे, फिर नौवां नालों मास नहीं जुदा हुंदे, क्यों नहीं हुंदे? अगले नौ आ पुलिस वाले आ नौ खिच दिंदे, अगले कर दिंदे कि नहीं जुदा, ते बंदा भी ते तड़फदा ना, ते तड़फदा ना, ते तू पैरां नाल लत्तां नालों पैर जुदा नहीं हुंदे, बहुत ही अथेंटिक मिसाल आ, तू लत्तां नालों पैर जुदा करके वहां टूंडा हो जाएगा, तू हो जांदे ने कई लकड़ दीआं लत्तां लवा के ना टायर टूंडे, हां हां, ते मिसाल नौवां नालों मास नालों वड्डी है मिसाल आ, नहीं मैं तुहानूं साबित करना, चल करा, ए नौ जिहड़ा तुसीं कटदे हो इहदे तक मास नहीं पहुंचे हुंदा, इफ आई एम नॉट रोंग मिस्टर दानिश, आई हैव टू डू समथिंग, अच्छा ए जिहड़ा मास दे नाल नौ लगा हुंदा ना, इह फिर जिहने मिसाल दित्ती ना, हां ਉਹਨੂੰ ਕਹਿ ਕੇ ਇਹਦਾ ਨਾਲ ਨਾ ਪੂਰੀ ਤਰਦੀਦ ਵੀ ਐਡੀ ਛਾਪ ਕਿ ਮੈਂ ਇਸ ਨੋ ਕੀ ਬਾਤ ਕੀ ਹੈ ਇਹ ਵੀ ਨਾਲ ਗੱਲ ਸਿਆਣੇ ਦੀ ਹੁੰਦੀ ਜਿਹਦੇ ਮੁੜ ਕੇ ਮਗਰ ਨਾ ਜਾਣਾ ਪਵੇ। ਅੱਛਾ ਜੀ, ਹਾਂਜੀ, ਆ ਢਿੱਡ ਨਾਲ ਗੋਡੇ ਅੱਗੇ ਨਹੀਂ ਹੁੰਦੇ ਇਹ ਵੀ ਮਿਸਾਲ ਗਲਤ ਆ। ਜੇ ਤੂੰ ਆਪਣੇ ਇੱਕ ਪਿਓ ਦਾ ਨਾ ਤੇ ਦੱਸ ਤੇਰੇ ਢਿੱਡ ਨਾਲ ਗੋਡੇ ਅੱਗੇ ਨਹੀਂ, ਇੱਕ ਪਿਓ ਦਾ ਤੇ ਹਾਂ ਨਾ ਚ ਦੱਸੀ, ਹਾਂ ਨਾ ਚ ਦੱਸ, ਇਸ ਟਾਈਮ ਢਿੱਡ ਨਾਲ ਤੇਰੇ ਗੋਡੇ ਅੱਗੇ ਨਹੀਂ, ਯਾਰ ਕਿਹਦੇ ਗੋਡੇ ਢਿੱਡ ਨਾਲ ਅੱਗੇ ਨਹੀਂ, ਉਸਤਾਦ ਜੀ ਕਿਹਾ ਕਿੱਥੋਂ ਮੈਂ ਪੈਰਾਂ ਤੋਂ ਗਿਆ ਕਿ ਮੂੰਹ ਤੋਂ ਗਿਆ, ਗੋਡੇ ਆ ਹੁੰਦੇ ਪੈਰਾਂ ਦੇ ਕਿਹੜੇ ਗੋਡੇ, ਮੈਂ ਕਹਿੰਦਾ ਢਿੱਡ ਤੇ ਆ ਢਿੱਡ ਆ, ਹਾਂ ਆ ਗੋਡੇ ਆ, ਤੇਰੇ ਗੋਡੇ ਢਿੱਡ ਨਾਲ ਅੱਗੇ ਹੈਗੇ ਕਿ ਨਹੀਂ ਇਸ ਟਾਈਮ? ਉਸਤਾਦ ਜੀ ਮੈਂ ਵੇਖਣਾ ਪੈਰਾਂ ਤੋਂ ਵੇਖਾਂ ਕਿ ਮੂੰਹ ਤੋਂ ਵੇਖਾਂ, ਢਿੱਡ ਤੋਂ ਤਾਂ ਗੋਡੇ ਤੀਸਰੀ ਚੀਜ਼ ਨਹੀਂ ਵੇਖਣੀ, ਸਿਰਫ ਢਿੱਡ ਨਾਲ ਗੋਡੇ ਅੱਗੇ ਹੈਗੇ ਕਿ ਨਹੀਂ? ਉਸਤਾਦ ਜੀ ਅਗਰ ਮੈਂ ਪੈਰਾਂ ਵੱਲੋਂ ਵੇਖਾਂ ਤੇ ਪੈਰਾਂ ਵੱਲੋਂ ਕਾਹ ਤੋਂ ਵੇਖਣਾ ਤੂੰ, ਜਿੱਧਰੋਂ ਮਰਜ਼ੀ ਵੇਖ ਲਾ, ਆਹੋ ਜਿੱਧਰੋਂ ਮਰਜ਼ੀ ਵੇਖ ਲਾ, ਹਾਂ ਠੀਕ ਆ, ਠੀਕ ਆ, ਤੇਰੇ ਆ ਗੋਡੇ ਆ, ਆ ਤੇਰਾ ਢਿੱਡ ਆ, ਤੂੰ ਇਸ ਰੁਖ ਮੂੰਹ ਕਰਕੇ ਬੈਠਾ, ਇਹ ਤੇਰਾ ਢਿੱਡ ਆ, ਗੋਡੇ ਦੇ ਨਾਲ ਅੱਗੇ ਆ ਕਿ ਪਿੱਛੇ ਆ? ਇਹ ਪਿੱਛੇ ਨੇ, ਕਿੱਦਾਂ? ਪਹਿਲੇ ਢਿੱਡ ਦੇ, ਹਾਂ ਪਹਿਲੇ ਢਿੱਡ ਆ, ਫਿਰ ਫਿਰ ਗੋਡੇ ਨੇ, ਫਿਰ ਗੋਡੇ ਨੇ, ਹਾਂ ਤੇ ਫਿਰ ਗੋਡੇ ਅੱਗੇ ਹੋਏ, ਹਾਂਜੀ ਹਾਂ, ਪਹਿਲੇ ਪਹਿਲੇ ਲਾਹੌਰ ਆ, ਫਿਰ ਅੱਗੇ ਫਲਾਣਾ ਸ਼ਹਿਰ ਆ, ਸਹੀ, ਤੇ ਕਿਹੜਾ ਸ਼ਹਿਰ ਅੱਗੇ ਹੋਇਆ? ਲਾਹੌਰ, ਕਿੱਦਾਂ? ਸ਼ੇਖੂਪੁਰ ਤੋਂ ਨਾਲ। ਉਸਤਾਦ ਜੀ ਉਹਨੇ ਇਹ ਕਿਤੇ ਲਿਖਿਆ ਵਾ ਵੀ ਢਿੱਡ ਚੌਂਕੜੀ ਮਾਰ ਕੇ ਢਿੱਡ ਨਾਲ ਗੋਡੇ ਅੱਗੇ, ਤੇ ਉਹਨੇ ਕਿਤੇ ਨਹੀਂ ਨਾ ਲਿਖਿਆ, ਤੇ ਫਿਰ ਇਹ ਫਿਰ ਤੂੰ ਇਹ ਵੀ ਮੰਨ, ਉਹਨੇ ਇਹ ਲਿਖਿਆ, ਉਹਨੇ ਇਹ ਕਿਹਾ ਵੀ ਖਲੋ ਕੇ ਨਾ, ਖਲੋ ਕੇ ਤੁਸੀਂ ਢਿੱਡ ਆਪਣਾ ਜਿਹੜਾ ਵਾ ਉਹ ਤੁਹਾਨੂੰ ਉਹ ਹੀ ਅੱਗੇ ਹੋਣਾ, ਗੋਡੇ ਨਹੀਂ ਅੱਗੇ ਹੋਣੇ। ਅੱਛਾ ਖਲੋ ਕੇ ਉਹਨੇ ਕਦੋਂ ਕਿਹਾ? ਹੈ ਖਲੋ ਕੇ ਕਿੱਥੇ ਕਿਹਾ ਉਹਨੇ? ਉੱਤੇ ਥੱਲੇ ਲਿਖਿਆ ਸਮਝਦਾਰ ਉੱਤੇ ਇਹ ਮਸਾਲੇ, ਕਿੱਥੇ ਲਿਖਿਆ? ਉੱਥੇ ਲਿਖਿਆ ਮੈਂ ਕਿਤਾਬ ਨਹੀਂ, ਕਿਹੜੀ ਆ ਯਾਰ, ਸਾਰੀ ਦੁਨੀਆ ਸਿਆਣੀ ਬਸ ਕਰਦੇ, ਇਹ ਜਿਹੜੀਆਂ ਮਸਾਲਾਂ ਨਾ ਇਹਨਾਂ ਦੀਆਂ ਮੇਰਾ ਭਰਾ ਨਾ ਤੂੰ ਕਿਤਾਬਾਂ ਛਾਪ ਤੇ ਉੱਥੇ ਲਿਖ ਕਿ ਢਿੱਡ ਨਾਲ ਗੋਡ ਅੱਗੇ ਗੋਡੇ ਅੱਗੇ ਹੋਤੇ ਹੈ ਕਿ ਤਸ਼ਰੀਹ ਬਾਏ ਫਰੀਦ ਸਾਵਰੀ, ਉਹਦੇ 'ਚ ਫਿਰ ਹਰ ਸਫ਼ੇ 'ਤੇ ਲਿਖ ਖਲੋ ਕੇ ਬਹਿ ਕੇ ਲੰਮੇ ਪੈ ਕੇ ਪੁੱਠੇ ਹੋ ਕੇ ਇੰਜ ਇੰਜ ਉਹਨਾਂ ਨੇ ਫਰਮਾਇਆ ਜਿਨ੍ਹਾਂ ਨੇ ਕਿਹਾ ਢਿੱਡ ਨਾਲ ਗੋਡੇ। ਗੱਲ ਇੱਥੇ ਮੋਗੀ, ਢਿੱਡ ਨਾਲ ਗੋਡੇ ਅੱਗੇ ਨਹੀਂ ਹੁੰਦੇ, ਹੁੰਦੇ ਆ, ਆ ਢਿੱਡ ਨਾਲ ਅੱਗੇ ਆ, ਬੈਠੋ ਹੋਵੋ ਢਿੱਡ ਨਾਲ ਅੱਗੇ ਆ, ਲੰਮੇ ਪਏ ਹੋਵੋ, ਇੰਜ ਮੈਂ ਲੰਮੇ ਪਿਆ ਹੋਣਾ, ਇੰਜ ਮੈਂ ਜਾਣਾ, ਆਹ ਮੇਰਾ ਬੋਡੀ ਇੰਜ ਜਾ ਰਹੀ ਆ, ਆਹ ਢਿੱਡ ਆ, ਅੱਗੇ ਗੋਡੇ ਆ। ਨਹੀਂ ਤਾਂ ਤੁਸੀਂ ਸ਼ੁਰੂ ਇੱਧਰੋਂ ਕਰੋ, ਪਹਿਲੇ ਉਹਨੇ ਫਿਰ ਆਹ ਨੇ ਨਾ, ਫਿਰ ਆਹ ਬਕਵਾਸ ਆ, ਇਹ ਬਦਤਮੀਜ਼ੀ ਆ। ਅਬਾਸ ਸਾਹਿਬ ਤੁਸੀਂ ਦੱਸੋ, ਤੁਸੀਂ ਵੀ ਸਮਝਦਾਰ ਆਦਮੀ ਹੋ, ਹਾਂਜੀ ਹਾਂ, ਇਹ ਜਿਹੜੀ ਤੁਸੀਂ ਨਹੀਂ ਉਹ ਸਹੀ ਕਹਿ ਰਹੇ, ਅੱਗੇ ਮਿਸਾਲ ਜਿਹੜੀ ਕਹਿ ਰਹੇ ਅਸੀਂ, ਹਾਂਜੀ ਉਹ ਕਿਹੜੀ ਮਿਸਾਲ ਸੀ? ਇਦਾਂ ਕਿੰਨੀਆਂ ਮਿਸਾਲਾਂ ਆ ਜੇ ਵਿੱਚ ਝੱਗਾ ਚੁੱਕੋ ਢਿੱਡ ਆਪਣਾ ਹੀ ਨੰਗਾ ਹੁੰਦਾ। ਨਹੀਂ ਦੱਸਣੀ ਤੁਸੀਂ ਹੁਣ ਇਹਦੀ, ਇਹਦੇ ਚ ਕਿਹੜੀ ਮਿਸਾਲ ਆ? ਛੋਟੇ ਜਿਹੇ ਬੱਚੇ ਨੂੰ ਨਾ, ਚਾਰ ਪੰਜ ਸਾਲ ਦੇ ਬੱਚੇ ਨੂੰ, ਹਾਂਜੀ ਉਹਨੂੰ ਪੁੱਛੋ ਕਿ ਬੇਟਾ ਅਗਰ ਮੈਂ ਆਪਕਾ ਆਗੇ ਸੇ ਕਮੀਜ਼ ਉੱਪਰ ਕਰੂੰ ਤੋ ਪੇਟ ਕਿਸਕਾ ਨੰਗਾ ਹੋਗਾ, ਉਹਨੇ ਕਹਿਣਾ ਮੇਰਾ ਹੀ ਨੰਗਾ ਹੋਗਾ। ਇਹ 'ਚ ਇਹ ਸਿਆਣਿਆਂ ਦੀ ਕਿਹੜੀ ਗੱਲ? ਮਤਲਬ ਢਿੱਡ ਕਮੀਜ਼ ਮੈਂ ਤੇਰੀ ਚੁੱਕਾਂ, ਹਾਂਜੀ, ਤੇ ਢਿੱਡ ਛੇਹੂ ਪੁਰੇ ਬੈਠੇ ਤੇਰੇ ਖਾਲੂ ਦਾ ਨੰਗਾ ਹੋ ਜਾਣਾ ਚਾਹੀਦਾ ਭਾਈ, ਉਹ ਤੂੰ ਕਮੀਜ਼ ਚੁੱਕਣੀ ਤੇ ਤੇਰਾ ਹੀ ਨੰਗਾ ਹੋਣਾ। ਅੱਛਾ ਮੈਂ ਚੁੱਕਦਾ ਮੇਰਾ ਨਹੀਂ ਨੰਗਾ ਹੁੰਦਾ, ਮੈਂ ਥੱਲਿਓ ਬਣਿਆਣ ਪਾਈ ਫਿਰ ਬਸ। ਇੱਥੇ ਤੁਸੀਂ ਸਿਆਣਿਆਂ ਨੂੰ ਵੈਸੇ ਝੂਠਾ ਕਰਤਾ ਉਸਦਾ ਜੀ, ਉਹ ਨਹੀਂ ਠਹਿਰ ਜਾ ਇੱਕ ਮਿੰਟ, ਇਹ ਸਿਰਫ ਨਾ ਉੱਚੀ ਬੋਲ ਕੇ ਆਪੇ ਜ਼ਿਆਦਾ ਬੋਲ, ਚਲੋ ਜੀ ਮੈਂ ਤੁਸੀਂ ਉੱਚੀ ਬੋਲ ਕੇ ਮੈਨੂੰ ਸਾਬਤ ਕਰ, ਮਿਸਾਲ ਦੇਣ ਦਾ ਮਕਸਦ ਹੁੰਦਾ ਵਾ ਕਿ ਉਹਦੇ ਪਿੱਛੇ ਇੱਕ ਐਟਮੋਲੋਜੀ ਹੁੰਦੀ ਆ, ਥੀਮ ਹੁੰਦੀ ਆ, ਉਸ ਮਿਸਾਲ ਨੂੰ ਤੁਸੀਂ ਸਮਝੋਗੇ। ਉਹਨੇ ਕਿਹਾ ਕਿ ਢਿੱਡ ਤੋਂ ਕੱਪੜਾ ਚੁੱਕੋਗੇ ਤੇ ਢਿੱਡ ਆਪਣਾ ਨੰਗਾ ਹੋਏਗਾ, ਦੈਟ ਮੀਨਸ ਕਿ ਇਹ ਅਸੀਂ ਰਿਐਲਿਟੀ, ਯਾਨੀ 2+2=4 ਵਾ, ਕਿ ਤੁਸੀਂ ਜੇ ਕਿਸੇ ਆਪਣੀ ਗੱਲ ਕਿਸੇ ਨਾਲ ਸ਼ੇਅਰ ਕਰੋਗੇ ਅਸੀਂ, ਕਿ ਜਿਹੜੀ ਨਹੀਂ ਸ਼ੇਅਰ ਕਰਨ ਵਾਲੀ ਤੇ ਤੁਸੀਂ ਆਪ ਹੀ ਬਿਸਤੋਣਾ। ਭਾਜੀ ਨਹੀਂ, ਤੈਨੂੰ ਇਹ ਵੀ ਮਿਸਾਲ ਨਹੀਂ ਦੇਣੀ ਆਈ, ਤੇਰਾ ਮੈਂ ਇਹ ਵੀ ਤੈਨੂੰ ਮੈਂ ਸਿੱਧਾ ਕਰਾ ਦਿੰਦਾ। ਇਹਦਾ ਉਹਨਾਂ ਨੇ ਦੱਸਣ ਦੀ ਕੋਸ਼ਿਸ਼ ਇਹ ਕੀਤੀ ਹੈ ਕਿ ਜਦੋਂ ਆਪਣੇ ਤੇ ਤੁਸੀਂ ਕਿਸੇ ਵੀ ਪਾਸੇ ਲੈ ਜਾਓ, ਠੀਕ ਹੈ ਨਾ, ਕਿ ਤੂੰ ਮੇਰਾ ਭਰਾ ਵਾਂ ਸਕਾ, ਅਗਰ ਮੈਂ ਤੈਨੂੰ ਗਾਲਾਂ ਕੱਢਾਂਗਾ ਜਾਂ ਤੈਨੂੰ ਬੁਰਾ ਭਲਾ ਕਵਾਂ
तो मैं अपने प्यो नूं मां नूं कह रहा अपनी जात नूं अपने खून नूं कह रहा ठीक है ना इदां दीआं 36,000 तुसीं गल्लां पा इहदे च पा लो भी ढिड नालों गोडे लेकिन ढिड नालों गोडे अगे नहीं हुंदे इत्थे ते मैनूं रौला वा मैनूं उहदी लॉजिक ते रौला नहीं गा कि उहनां ने जिहड़ा किहा ढिड नालों गोडे किदां नहीं अगे हुंदे या ते कहिंदे अगर खलोते होवो ते तुहाडा पेट वधिया होवे ते फिर ढिड नालों गोडे अगे नहीं हुंदे ਆਕਸਫੋਰਡ ਯੂਨੀਵਰਸਿਟੀ ਤੋਂ ਪੜ੍ਹੇ ਪਾਗਲਾ ਜੇ ਮੈਂ ਤੁਹਾਡਾ ਸਾਥ ਦੇਣ ਡਿਆ ਮੈਨੂੰ ਤੁਸੀਂ ਟੇਡਾ ਕਰ ਸਾਥ ਦੇ ਲੇਕਿਨ ਝੂਠ ਨਾ ਮਾਰ ਨਹੀਂ ਝੂਠ ਨਹੀਂ ਬੋਲ ਰਿਹਾ ਜਿੱਥੋਂ ਮਰਜ਼ੀ ਪੁੱਛ ਲੈ ਡਿਗਰੀਆਂ ਤਾਂ ਲਿਆ ਵਖਾਵਾਂ ਕਰ ਸਕੂਲੇ ਤਸਵੀਰਾਂ ਲੱਗੀਆਂ ਹਾਲ ਆਫ ਫੇਮ ਦੇ ਅੱਬੂ ਦੀਆਂ ਕਿਹੜਾ ਕੋਤੀ ਸਕੂਲ ਐਮਸੀ ਮਾਡਲ ਹਾਈ ਸਕੂਲ ਸੀ ਹਾਂ ਤਿੰਨ ਮਹੀਨੇ ਚ ਤੇਰੇ ਅੱਬੂ ਨੇ ਦੂਣੀ ਦਾ ਭਾਰਾ ਯਾਦ ਕੀਤਾ ਕੀਤਾ ਵੀ ਤੇ 1000 ਤੱਕ ਸੀਗਾ ਹਾਂ ਉਸਤਾ ਜੀ ਪਤਾ ਕੀ ਗੱਲ ਪੇਟ ਨਾਲੋਂ ਗੋਡੇ ਅੱਗੇ ਇਹਦੀ ਡੈਫੀਨੇਸ਼ਨ ਮੈਂ ਸਿੱਧੀ ਸਿੱਧੀ ਕਰ ਰਿਹਾ ਅੱਗੇ ਇਹਦੀ ਡੈਫੀਨੇਸ਼ਨ ਹੈ ਵੇ ਕਿ ਜਿਹੜਾ ਬੰਦਾ ਆਪਣੇ ਵਾਲਦਿਆਂ ਦਾ ਨਹੀਂ ਨਾ ਬਣਦਾ ਉਹ ਕਿਸੇ ਦਾ ਨਹੀਂ ਬਣਦਾ ਨਹੀਂ ਢਿੱਡ ਵਾਲਦਿਆਂ ਨਾਲ ਕਿ ਗੋਡੇ ਵਾਲਦਿਆਂ ਨਾਲ ਪਤਾ ਕੀ ਗੱਲ ਉਸਤਾਦ ਜੀ ਜਿੰਨਾ ਜਿਹੜੀ ਸੱਚੀ ਫੋਰ ਐਗਜ਼ਾਮਪਲ ਮੈਂ ਕਿਸੇ ਨਾਲ ਮੁਹੱਬਤ ਹੈ ਆਪਣੇ ਵਾਲਦਿਆਂ ਦੀ ਖਾਤਰ ਮੈਂ ਆਪਣੀ ਬੇਗਮ ਨੂੰ ਛੱਡ ਦਿੰਦਾ ਠੀਕ ਹੈ ਨਾ ਤੇ ਮੈਨੂੰ ਬੇਗਮ ਦੀ ਹੋਈ ਹਾਂ ਵਾਲਦਿਆਂ ਦੇ ਨਾਲ ਅੱਗੇ ਹੀ ਹੋਏ ਨਾ ਨਹੀਂ ਹਾਂ ਪੇਟ ਪਹਿਲੇ ਹਾਂ ਭਾਜੀ ਮੇਰੀ ਗੱਲ ਸੁਣੋ ਫਿਰ ਹੁਣ ਮਿਸਾਲ ਦੇ ਦਾਂ ਫਾਈਨਲ ਫਾਈਨਲ ਨਹੀਂ ਆ ਵੀ ਜਿਹੜੀ ਗੱਲ ਕਰਦਾ ਹੈ ਕਮੀਜ਼ ਚੁੱਕਣੀ ਤੇ ਢਿੱਡ ਆਪਣਾ ਹੀ ਨੰਗਾ ਹੋਣਾ ਹਾਂਜੀ ਉਹ ਭਾਈ ਕਿਹਦਾ ਹੋਣਾ ਵਾ ਤੁਸੀਂ ਦੱਸੋ ਵੀ ਤੁਸੀਂ ਆਪਣੀ ਕਮੀਜ਼ ਚੁੱਕਣੀ ਤੇ ਢਿੱਡ ਕਿਹਦਾ ਨੰਗਾ ਹੋਵੇ ਮਤਲਬ ਤੂੰ ਇਦਾਂ ਕਹਿੰਦਾ ਵਾ ਵੀ ਤੂੰ ਕਮੀਜ਼ ਚੁੱਕੇ ਤੇ ਤੈਨੂੰ ਫੋਨ ਆਵੇ ਤੇਰੇ ਅੱਬੇ ਦਾ ਕਿ ਫ੍ਰੀ ਥੱਲੇ ਕਮੀਜ਼ ਕਰ ਲਾ ਮੇਰਾ ਢਿੱਡ ਨੰਗਾ ਹੋ ਗਏ ਇੰਜ ਹੋਣਾ ਚਾਹੀਦਾ ਵੀ ਤੂੰ ਕਮੀਜ਼ ਚੁੱਕੇ ਤੇ ਸਾਹਮਣਾ ਮਸਾਇਆ ਜਾਵੇ ਥੱਲੇ ਕਰ ਕਮੀਜ਼ ਮੇਰਾ ਸਾਰਾ ਢਿੱਡ ਨੰਗਾ ਕਰਤਾ ਹੀ ਇੰਜ ਹੋਵੇ ਆਪਣਾ ਹੀ ਨੰਗਾ ਹੋਣਾ ਮਾਫੀ ਦੇ ਦਿਓ ਆ ਗੱਲ ਕਰੀਏ ਤੇਰਾ ਹੁਣ ਲਾਜਵਾਬ ਫਿਰ ਕਰ ਪਾਜੀ ਟੁੱਟੀਆਂ ਬਾਹਾਂ ਗੱਲ ਨੂੰ ਆਂਦੀਆਂ ਨੇ ਇਹ ਮੈਂ ਮਿਸਾਲ ਸੁਣੀ ਨਹੀਂ ਲਿਆਦਾ ਤੇ ਮੈਂ ਬਹਿਸ ਨਹੀਂ ਕਰਦਾ ਦੇਖਿਆ ਲਾਜਵਾਬ ਮੈਂ ਮਸ਼ਹੂਰ ਹਾਂ ਜਿਹੜੀ ਮੇਰੇ ਬੁੱਕ ਗ੍ਰੈਜੂਏਸ਼ਨ ਦੇ ਵਿੱਚ ਸੀ ਨਾ ਜਦੋਂ ਉਹਨੂੰ ਸਵਾਲ ਆਇਆ ਸੀ ਦੇਖਿਓ ਉਸਤਾਦ ਜੀ ਚਵਲਾ ਮਾਰਦਾ ਪਿਆ ਯਾਰ ਤੂੰ ਨਾ ਆਪਣੇ ਅੱਬੂ ਨੂੰ ਨਾ ਤੂੰ ਜਾਣ ਕੇ ਬਿਸਤ ਕਰਾਉਂਦਾ ਜੀ ਮੇਰੇ ਅੱਬੂ ਨੂੰ ਕੋਈ ਬਿਸਤ ਕਰਨ ਵਾਲਾ ਜੰਮਿਆ ਹੀ ਨਹੀਂ ਹੈਗਾ ਯਾਰ ਜੈਨੂਇਨ ਕਹਿ ਰਹੇ ਅੱਛਾ ਤੇਰੇ ਹੁੰਦੇ ਆ ਹਾਂ ਹਾਂ ਮੇਰੇ ਹੁੰਦੇ ਪਤਾ ਕੀ ਗੱਲ ਉਹਨਾਂ ਨੇ ਨਾ ਇੱਕ ਆਇਆ ਸੀਗਾ ਸਵਾਲ ਕਿ ਜਿਹਨਾਂ ਨੇ ਖਾਧੀਆਂ ਗਾਜਰਾਂ ਢਿੱਡ ਉਹਨਾਂ ਦੇ ਪੀੜ ਹਾਂ ਇਹਦਾ ਮਤਲਬ ਕੀ ਹੈ ਇਹਦਾ ਮਤਲਬ ਹੈ ਉਸਤਾਦ ਜੀ ਭਰਾ ਜਿਹੜਾ ਹੁੰਦਾ ਨਾ ਭਰਾ ਜ਼ਿਆਦਾ ਅਜ਼ੀਜ਼ ਹੁੰਦਾ ਦੋਸਤ ਨਾਲ ਹਾਂਜੀ ਇਸ ਗੱਲ ਦਾ ਮਤਲਬ ਸਾਨੂੰ ਵੀ ਅੱਜ ਲਿਆ ਯਾਰ ਮੈਨੂੰ ਗਾਜਰਾਂ ਖਵਾ ਦੇ ਜੇ ਮੇਰਾ ਢਿੱਡ ਪੀੜ ਹੋ ਜੂ ਜੋ ਕੇ ਦੇ ਅੱਛਾ ਇੱਕ ਮਿੰਟ ਫੈਸਲ ਸਾਹਿਬ ਉਸਤਾਦ ਜੀ ਇੰਨੀ ਦੁਨੀਆ ਸੁਣਦੀ ਐਵੇਂ ਨਹੀਂ ਦਾਵਾ ਕਰਦੀਦਾ ਕੱਚੀਆਂ ਗਾਜਰਾਂ ਖਾਣੀਆਂ ਕੱਚੀਆਂ ਕਿਹਨੂੰ ਕਹਿੰਦਾ ਤੂੰ ਜਿਹੜੀਆਂ ਕੱਚੀਆਂ ਤਾਜ਼ੀਆਂ ਗਾਜਰਾਂ ਹਾਂ ਉਹ ਖਾ ਲਓ ਤੇ ਢਿੱਡ ਚ ਅੱਧੀ ਦੁਨੀਆ ਖਲੋਤੇ 20-20 ਗਾਜਰਾਂ ਲੋਕੀ ਰੇੜੀਆਂ ਤੋਂ ਖਾ ਜਾਂਦੇ ਆ ਉੱਤੇ ਭਾਵੇਂ ਉਹਨਾਂ ਨੂੰ ਪੁੱਛੋ ਉਸ ਤੋਂ ਬਾਅਦ ਮਤਲਬ ਆਪਰੇਸ਼ਨ ਹੋ ਰਿਹਾ ਹੁੰਦਾ ਉਹਨਾਂ ਦਾ ਯਾਰ ਢਿੱਡ ਲਿਆ ਤੂੰ ਮੈਨੂੰ ਗਾਜਰਾਂ ਦੇ ਯਾਰ ਮੈਂ ਖਾਣਾ ਚਲੋ ਗਾਜਰਾਂ ਖਾਣੀਆਂ ਉੱਤੋਂ ਪਾਣੀ ਪੀਣਾ ਇਹ ਉਹਨੇ ਕਿਹਾ ਬਾਬ ਜਿਹਨੇ ਖਾਧੀਆਂ ਗਾਜਰਾਂ ਉੱਤੋਂ ਪੀਤਾ ਪਾਣੀ ਤੇ ਢਿੱਡ ਉਹਨਾਂ ਦੇ ਪੀੜ ਪਾਣੀ ਮਸਾਲ ਅਸਲ ਪੂਰੀ ਇਦਾਂ ਜਿੰਨਾ ਖਾਧੀਆਂ ਗਾਜਰਾਂ ਉੱਤੋਂ ਪੀਤਾ ਪਾਣੀ ਤੇ ਫਿਰ ਉਹ ਲੰਮੇ ਪਿਆ ਰਿਹਾ ਤੇ ਢਿੱਡ ਫਿਰ ਉਹਨਾਂ ਦੇ ਪੀੜ ਰਲ ਗਿਆ ਨਾ ਮੇਰੇ ਨਾਲ ਤੁਹਾਨੂੰ ਹੁਣ ਚੁਗਲੀ ਲੌਜੀਕ ਕਰਨੀ ਸੀ ਲੌਜੀਕਲੀ ਗੱਲ ਕਰ ਸਾਡੀ ਬਦਨਸੀਬੀ ਇਹ ਆ ਸਾਡੇ ਵਰਗੇ ਲੋਕਲ ਜਿਹੜੇ ਲੋਕ ਜਿਹੜੇ ਥੋੜਾ ਬਹੁਤ ਪੜ੍ਹੇ ਨੇ ਅਸੀਂ ਸੀਨਾ ਬਾ ਸੀਨਾ ਸਾਡੇ ਕੋਲ ਇਲਮ ਆ ਉਹ ਫਿੱਕਾ ਵਾ ਚੰਗਾ ਵਾ ਲੌਜਿਕ ਤੇ ਪੂਰਾ ਉਤਰਦਾ ਨਹੀਂ ਉਤਰਦਾ ਇਹ ਨਹੀਂ ਅਸੀਂ ਦੇਖਦੇ ਅਸੀਂ ਇਹ ਕਹਿੰਦੇ ਅਸੀਂ ਸੁਣਿਆ ਵਾ ਅਸੀਂ ਆਪਣੇ ਪੁੱਤਰਾਂ ਨੂੰ ਕਹਿੰਦੇ ਤੂੰ ਵੀ ਇਹੀ ਅੱਗੇ ਕਹਿਣਾ ਵਾ ਉਹ ਵਿੱਚੋਂ ਕੋਈ ਬੱਚਾ ਐਸਾ ਨਿਕਲ ਆਉਂਦਾ ਉਹ ਕਹਿੰਦਾ ਅੱਬਾ ਪਹਿਲੇ ਤਾਂ ਦੱਸਣਾ ਗੱਲ ਬਣਦੀ ਨਹੀਂ ਉਹ ਕਹਿੰਦਾ ਤੂੰ ਕਹਿੰਦੇ ਆ ਹੈਂ ਤੂੰ ਕਹਿੰਦਾ ਮੈਨੂੰ ਨਹੀਂ ਬਣਦੀ ਮੈਂ ਆਪਣੇ ਪਿਓ ਕੋ ਸੁਣੀ ਉਹ ਝੂਠਾ ਸੀ ਮੈਂ ਆਪਣੇ ਦਾਦੇ ਕੋ ਸੁਣੀ ਉਹ ਝੂਠਾ ਸੀ ਸਹੀ ਗੱਲ ਗਾਜਰਾਂ ਤੂੰ ਕਸਮ ਖਾ ਕੇ ਕਹਿ ਕੇ ਤੂੰ ਕੱਚੀਆਂ ਗਾਜਰਾਂ ਖਾਧੀਆਂ ਹੋਣ ਤੇ ਜਦੋਂ ਖਾਧੀਆਂ ਤੇਰੇ ਢਿੱਡ 'ਚ ਪੀੜ ਸ਼ੁਰੂ ਹੋ ਗਈ ਹੋਵੇ ਹਾਂ ਨਾ ਜਵਾਬ ਦੇਈ ਫਰੀਦਾ ਤੂੰ ਆਪਣੀ ਕਬਰੇ ਪੈਣਾ ਮੈਂ ਤੈਨੂੰ ਦੱਸਦਾ ਸਰ ਜੀ ਮੈਂ ਜ਼ਿਆਦਾ ਨਹੀਂ ਖਾਧੀਆਂ ਬਸ ਥੋੜੀਆਂ ਖਾਧੀਆਂ ਤੇ ਉਸ ਤੋਂ ਬਾਅਦ ਤੇਰੇ ਫੌਰਨ ਢਿੱਡ 'ਚ ਪੀੜ ਸ਼ੁਰੂ ਹੋ ਗਈ ਨਹੀਂ ਇੱਕ ਮੇਰੀ ਗੱਲ ਲੱਖ ਲਾਣਤ ਫਿਰ ਨਹੀਂ ਮੇਰੀ ਗੱਲ ਨਹੀਂ ਗੱਲ ਹੈਗੀ ਮੈਂ ਯਾਰ ਤੂੰ ਆਪਣੇ ਅੱਬੂ ਨੂੰ ਭੇਜ ਦਿਆ ਕਰ ਸੋਚ ਤੂੰ ਚੱਲਿਆ ਕਰ ਤੂੰ ਅੱਬੂ ਦੇ ਸਿਰ ਤੇ ਆਰਟਿਸਟ ਬਣਿਆ ਤੇਰੇ ਜਾਪਣਾ ਕੀ ਹੈ ਤੂੰ ਆਪ ਕਾਮੇਡੀ ਕਰ ਤੂੰ ਸਾਰੀ ਕਾਮੇਡੀ ਅੱਬੂ ਦੇ ਨਾਂ ਤੇ ਕਰੀ ਜਾਂਦਾ ਤੇ ਨਾਂ ਆਪਣਾ ਕਮਾਈ ਜਾਂਦਾ ਫੈਸਲ ਰਾਮੇ ਉਹਨਾਂ ਨੇ ਜਦੋਂ ਗਾਜਰਾਂ ਖਾਧੀਆਂ ਸੀ ਨਾ ਉੱਤੋਂ ਪਾਣੀ ਪੀਤਾ ਸੀ ਉਹਨਾਂ ਨੂੰ ਫੁਲਵੈਰੀ ਨਿਕਲੀ ਸੀ ਕਿਹਨਾਂ ਨੂੰ ਉਹ ਮੇਰੇ ਅੱਬੂ ਦੇ ਇੱਕ ਦੋਸਤ ਸਨ ਉਹਨਾਂ ਨੂੰ ਕੀ ਡਮਰਾ ਗਾਜਰਾਂ ਖਾ ਗਏ ਸੀ ਡਮਰਾ ਗਾਜਰਾਂ ਅੱਛਾ ਉਸਤਾਦ ਜੀ ਸੌਰੀ ਮੈਂ ਇੱਕ ਗੱਲ ਦੱਸਾਂ ਬਹੁਤ ਹਜ਼ਾਰਾਂ ਸਾਲ ਤੋਂ ਜ਼ਬਾਨਾਂ ਤੇ ਇਹ ਬੋਲੀਆਂ ਚੱਲਦੀਆਂ ਆਂਡੀਆਂ ਹਜ਼ਾਰਾਂ ਸਜਾਜਾਂ ਨਹੀਂ ਆਏ ਹਜ਼ਾਰਾਂ ਵੱਡੇ ਤੋਂ ਵੱਡੇ ਨਾਕਦੀਨ ਆਏ ਕਦੀ ਅੱਜ ਤੱਕ ਕਿਸੇ ਬੰਦੇ ਨੇ ਇਸ ਗੱਲ ਤੇ ਸਵਾਲ ਕਿਉਂ ਨਹੀਂ ਚੁੱਕਿਆ ਕਿ ਯਾਰ ਜਿੰਨਾ ਖਾਧੀਆਂ ਗਾਜਰਾਂ ਢਿੱਡ ਉਹਨਾਂ ਦੇ ਪੀੜ ਢਿੱਡ ਆਪਣੇ ਤੋਂ ਕੱਪੜਾ ਚੁੱਕੋ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ ਇਹਨਾਂ ਗੱਲਾਂ ਤੇ ਕਿਉਂ ਨਹੀਂ ਲੋਕਾਂ ਨੇ ਤਨਕੀਦ ਕੀਤੀ ਕਰਦੇ ਨੇ
मेरे शो के थले कमेंट्स वेखी बहुत सारे लोग कहणगे कि जानी भाई सही कह, कुछ लोग होंगे ने जिहड़े ध्यान पवाउंदे ने। मैं बहुत सारे मसाइल ऐसे दसे ने दुनिया नूं जिहड़े तुसीं उस तों पहले, मैं एक गल कीती सी कि जो मैं अपने बच्चे, मेरा नजरिया यह है कि जो बच्चा पैदा होंदा ना 15 दिन का 20 दिन का, जिन्नी देर तक वो स्टोरी नहीं शुरू होंगी, यानी अज तू इतें बैठे ना तुसीं बैक चले जाओ। मैं तुहानूं कहिंदा तुसीं अपनी लास्ट मूवमेंट सोचो जो छोटे से, तुहानूं एक हद तक नज़र आएगी, उस तो पिछे भी तुसीं 2 साल जींदे होंदे तुहानूं ओह नहीं नज़र आएगी। यह गल सही है। अच्छा, एक बच्चा 6 महीने का वा, उन्होंने 30 साल तो बाद उस 6 महीने की गल पुछ के बेटा 6 महीने तेनों मैं इस पंगूड़े च पाउंदा सी, तैनूं याद हो गएगा, मैनूं याद। एक एज आएगी 3-4-5 साल बाद जदों उहदे स्टोरी शुरू हो जाएगी, यानी उहनूं उह गल्लां जिहड़ियां उहनूं 50 साल बाद भी पुछोगे कहोगे हाँ आह मैनूं याद आ धुंदला धुंदला जिहा इदां होइआ सी, उस तों पिछे भी उह 2 साल जींदा उहदा नहीं पता। मेरी लॉजिक इह आ कि बच्चे नूं जदों 2 साल दा हुंदा ना, यानी मेरी माँ कहिंदी रही तेरे प्यो ने तैनूं बहुत खड़ाया, तेरे प्यो ने तैनूं बहुत खड़ाया, तेरे प्यो ने तैनूं इदां झूठे लै के दित्ते, तेरा प्यो तेरे वास्ते उह भालू लै के आया। मैनूं एक भी नहीं याद, एक गल भी नहीं याद, क्योंकि मेरी एज उह सी, वह मेरे बाप की मुहब्बत से, मेरे ना वह करता रहा, मेरे बाप मेरा मुहब्बत करता रहा, बनती सी तो उन्होंने मैं चंगा लगता सी। तो बस अफसर जी, मैं सारिया गल् याद ने, 6 महीने का सी जो, क्योंकि इंसान को अपना माजी नहीं भुलना चाहिए। तेन दाइज के भी नक्शे नहीं याद होने ठीक है जी। तो मेरा मन, मैं ये कहना वा कि नादरी ने अपने बच्चों, बहुत सारे लोगों ने अप्लाई भी किया, मेरे एक दोस्त ने कहा यार मैं थोड़ी यह गल अपलाई की अपनी बेबी से, मैं कहना बच्चे ना उदो मुहब्बत करो जो स्टोरी शुरू हो जाए, पहले भी करो लेकिन ये उदो खास तौर पर करो जो स्टोरी शुरू हो जाए, उन्होंने याद रहना शुरू हो जाए, उन्होंने फीलिंग का पता। 6 महीने के बच्चे अच्छ खड़ा फड़ा दे, उस तो बाद खोला फिर फड़ा दे, फिर खोला, उन्होंने नंगा कर दे, उन्होंने पुठा लम्मा पा दे, उन्होंने सीधा लम्मा पा दे, उन्होंने कुछ नहीं पता, ना उन्होंने दुख होना ना उन्होंने अफसोस होना, क्योंकि उस हाले उन्होंने शौर मिलिया ही नहीं जिदे च तुम फील करते हो कि इन्हें मेरी आ चीज़ खो ली है, इन्हें मैंने आ चीज़ दी है, वो खुशी नहीं करते, उस तो पहले पहले जो मर्जी करी जो, लेकिन जो बच्चा फील कर लग पैंता उदों असी उन्होंने नहीं नहीं ये नहीं लेना, ये नहीं रहना, ये नहीं करना, नहीं बेटा ये ऐसे नहीं करना, नहीं ऐसे नहीं खेलना, मिट्टी में नहीं खेलना, ये ऐसे हो जाएगा, उदों फील करता, उदों असी उहदे नाल दूजा शुरू कर देना। उस तो पहले जो पता नहीं होंदा उदों असी लिया गए 60,000 वाले झूले च उन्होंने पा दें, उन्होंने पता ही नहीं भी मैं 60,000 वाले पाया, जो शौर च आ जाता उदो 1500 रुपए की चीज़ मंगता, नहीं नहीं बेटा ऐसे नहीं होता, उन्होंने फील होंगी है। बच्चे ने उदो मुहब्बत करो जो स्टोरी शुरू हो जाए, बहुत उस तो पहले तुम माँ बाप करनी है, लेकिन उस तो पहले ना करो, उस तो पहले 1 रुपया ना उत्ते खर्चो, उन्होंने कोई भार नहीं ता खर्चना, तो अपनी मुहब्बत ना खर्चो, मेरी धी आ मेरा पुत्र आ। अपने बच्चों के नाल जिस्मानी तल्लुक बनाओ, उसकी वजह की है कि मैं अपने बाप ना जफी पाउन लग्या शर्म ना पानी पानी हो जाना हुंदा सारे ही, साढ़े आज तो 40-50 साल पहले बाप का बाप की करते सी कि बच्चे ओए, मेरे अबू कमरे च हुंदे सी, मैं वेड़े च हुंदा सा, मेरे अबू वेड़े च हुंदे सी, मैं बैठक च हुंदा सा, उन्होंने डर की वजह तो ईद से उन्होंने कहना ना जफी पा तो पानी पानी हो जाना, क्योंकि उन्होंने यह आदत ही नहीं सी पाई। ठीक है, अपने बच्चों नू फड़ो, जवान भी हो जाए उन्होंने नाल करो, ताकि तुसी कल नू बुढ़े होवो 60-65-70 साल के, तुहानू थलन लग्या चुकन लग्या चुकन लग्या, उन्हू जरा भी हिचकिचाहट ना महसूस होवे। सही गल, बहुत अच्छी गल उस्ताद जी ने समझ आई। तुहाडे च 90% इन्हां लोगों चो लोग होणगे जिहड़े जिन्हां दी एज 30-35-40 तो उपर, जिहड़े अपने बाप के नाल उन्होंने किया ही नहीं, यानी बाप नूं चुकन लग्या भी शर्म आउंदी सी, बाप नूं हाथ पाउन लग्या, बाप नूं जफ्फी पाउन लग्या शर्मिंदगी हुंदी सी, मैं असी थल इंज हो जाना कोई अजीब लगना कि अबू ने जफ्फी पाउनी तो निकल जाना, जिवें अल्लाह माफी तो किसी कुआरी कुड़ी ना कोई सरेआम जफ्फी पाउन लग्या सी, इंज दा हिसाब हुंदा। फिर मैं किया कि अपने बच्चों के नाल शुरू तो ही नाल लाओ, उन्होंने उपर लाओ, जवान भी हो जाए ना 18-20 साल का भी हो जाए, उन्होंने नाल उहदी चीज़ खत्म करो, वह तुहानूं गले ला लवे, तुहानूं फड़ लवे, तुहाडा चेहरा फड़ लवे, तुहाडा मत्था चुम लवे, तुहाडे हाथ से हाथ पा के बैठा रहे, ताकि कल जो तुसी ज़ईफ हो वो तुहानू इंज करके चुके भी जिवें उहनू कोई डर ना होए। मेरे बाप, मेरा बाप हस्पताल से, मैं लत्तां कुटदा या उहनां नूं चुक्कण लग्गिया, मतलब इंज करके ना जो उहनां दी फौत होए ने, तो मैं इंज करके उहनां दा सिर रखिया, तो मैं अजीब जिहा फील होवे कि जिवें ना मतलब कोई कभी कभी टच ही नहीं किया ना उन्होंने, और मेरा नहीं, ये उस मुआशरे का हुण मैं ये गल की आ, मैनू तो नहीं, मेरे तो पहले किसी ने दसी, या जे मैं गलत कर रहा तो गल करो कि अपने बच्चों के नाल जिस्मानी ताल्लुक बनाओ। भाजी गल शुरू हुई सी दोस्तों तो, गल शुरू हुई सी कि कमीज चुको तो ढेड अपना नंगा, मसालों तो ही गाजर जिन्होंने खादिया गाजर ढेड उन्होंने पीड़,
ਭਾਜੀ ਉਹਨੇ ਪਤਾ ਨਹੀਂ ਕਿਸ ਲੌਜਿਕ ਨਾਲ ਕੀਤੀ, ਲੇਕਿਨ ਮੈਨੂੰ ਇਹ ਦੱਸੋ ਨਾ ਕਿ ਮੈਂ ਗਾਜਰਾਂ ਦੋ ਤਿੰਨ ਦੋ ਗਾਜਰਾਂ ਉਹਨਾਂ ਨੇ ਇਹਦੇ ਨੇ ਕਿਹਾ ਜਿਹਨਾਂ ਨੇ ਖਾਧੀਆਂ 21 ਗਾਜਰਾਂ ਢਿੱਡ ਉਹਨਾਂ ਦੇ ਪੀੜ, ਇੱਕ ਗਾਜਰ ਹੁੰਦੀ ਦੋ ਗਾਜਰਾਂ ਹੁੰਦੀਆਂ, ਲਿਆਓ ਮੈਨੂੰ ਦੋ ਗਾਜਰਾਂ ਖਵਾ ਦਿਓ, ਮੈਨੂੰ ਦੱਸੋ ਮੇਰੇ ਕਿਤੇ ਢਿੱਡ 'ਚ ਪੀੜ ਹੁੰਦੀ। ਹੁਣ ਉਹਨਾਂ ਨੇ ਅਗਰ ਕੋਈ ਬਰੀਕੀ ਨਾਲ ਮਿਸਾਲ ਦਿੱਤੀ ਤਾਂ ਮਿਸਾਲ ਉਹ ਦਿਓ ਵੀ ਮੈਂ ਆਪਣੇ ਬੱਚੇ ਨੂੰ, ਹੁਣ ਮੈਂ ਆਪਣੇ ਮੁੰਡੇ ਨੂੰ ਕਹਾਂ ਉਹਨੇ ਵੀ ਸੋਚਣ ਲੱਗ ਪੈਣਾ ਜਿਹੜਾ ਬਰੀਕ ਬੰਦਾ ਹੋਏਗਾ ਕਿ ਇਹ ਕੀ ਚੱਕਰ ਹੈ ਜਿਹਨਾਂ ਖਾਧੀਆਂ ਗਾਜਰਾਂ ਢਿੱਡ ਉਹਨੇ, ਉਹਦੇ ਕਰੇ ਬਾਹਰ ਜਾ ਕੇ ਗਾਜਰਾਂ ਖਾ ਖਾ ਕੇ ਚੈੱਕ ਕਰੇ ਅਤੇ ਘਰ ਕੇ ਅੱਬੇ ਨੂੰ ਕਹੇ ਅੱਬਾ ਤੂੰ ਤਾਂ ਝੂਠਾ ਆਦਮੀ, ਸਹੀ ਗੱਲ, ਮੈਂ ਖਾ ਕੇ ਆਇਆ ਮੇਰੇ 'ਤੇ ਪੀੜ ਨਹੀਂ ਹੋਈ। ਤੁਸੀਂ ਕੋਈ ਐਸੀ ਮਿਸਾਲ ਆਪਣੇ ਦੌਰ ਦੀ ਦੱਸੋ ਕਿ ਤੁਹਾਨੂੰ ਲੱਗਦਾ ਹੈ ਮਿਸਾਲ ਲੌਜੀਕਲੀ ਠੀਕ, ਨਾਚ ਨਾ ਜਾਣੇ ਆਂਗਣ ਟੇਢਾ, ਤੇ ਜੇ ਆਂਗਣ ਹਰ ਆਂਗਣ ਜਿਹੜਾ ਟੇਢਾ ਵੀ ਨਹੀਂ ਹੁੰਦਾ, ਠੀਕ ਹੈ ਨਾ? ਨਹੀਂ ਇਹਦੀ ਮੈਂ ਤੁਹਾਨੂੰ ਵਜ੍ਹਾ ਦੱਸ ਸਕਦਾ, ਇਹਦੀ ਮਸਲਾ ਇਹ ਹੈ ਕਿ ਮੈਨੂੰ ਨੱਚਣਾ ਨਹੀਂ ਆਉਂਦਾ, ਮੈਨੂੰ ਇਹ ਕੰਮ ਨਹੀਂ ਕਰਨਾ ਆਉਂਦਾ, ਮੈਨੂੰ ਤੂੰ ਕਹਿੰਦਾ ਉਸਤਾਦ ਜੀ ਇਹ ਸਰਾਣਾ ਸੀ ਦਿਓ, ਮੈਂ ਸੀਨਾ ਤੇ ਮੇਰੇ ਕੋਲ ਗਲਤ ਸੀਤਾ ਜਾਂਦਾ, ਤੇ ਮੈਂ ਕਹਿੰਦਾ ਉਸਤਾਦ ਜੀ ਗਲਤ ਹੀ ਸੀਤਾ ਜਿਹੜਾ ਮਸ਼ੀਨ ਹੀ ਨਹੀਂ ਸੀ ਸਹੀ, ਜਿਹਨਾਂ ਖਾਧਰੀਆਂ ਗਾਜਰਾਂ ਢਿੱਡ ਉਹਨਾਂ ਦੇ ਪੀੜ ਦਾ ਮੈਨੂੰ ਦੱਸ, ਸੇਮ ਐਜ਼ ਇਟ ਇਜ਼। ਇੱਕ ਮਿੰਟ ਯਾਰ, ਉਹਨਾਂ ਨੇ ਇਹ ਦੱਸਿਆ ਵਾ ਕਿ ਜਿਹੜਾ ਬੰਦਾ ਆਪਣੇ ਆਪ ਨਾਲ ਜ਼ਿਆਦਤੀ ਕਰਦਾ ਨਾ ਆਪਣੇ ਆਪ ਦੇ ਜ਼ੁਲਮ ਤੇ ਦਰਦ ਵੀ ਉਹੀ ਮਹਿਸੂਸ ਕਰਦਾ। ਗਾਜਰਾਂ ਢਿੱਡ ਪੀੜ ਹੁੰਦਾ ਹੀ ਨੀ, ਅੱਛਾ ਤੇ ਕੁਸ਼ਨ ਵੀ ਸਿੱਧਾ ਸਿੱਧਾ ਸਿਲ ਜਾਂਦਾ। ਅੱਛਾ ਲਾਊਡ ਹੋ ਕੇ ਨਾ ਕੁਛ ਨੀ ਫਰਕ ਪੈਣਾ। ਅੱਛਾ ਚਲੋ ਨਾਚ ਨਾ ਜਾਣੇ ਆਂਗਣ ਟੇਢਾ, ਮੈਂ ਕੱਲ ਛੁੱਟੀ ਕਰਾਂ ਤੇ ਮੈਂ ਆ ਕੇ ਕਹਾਂ ਉਸਤਾਦ ਜੀ ਨਾਚ ਨਾ ਜਾਣੇ ਆਂਗਣ ਟੇਢਾ, ਇਹ ਕਿਹੜੀ ਗੱਲ ਹੋਈ? ਬਕਵਾਸ ਉਧਰ ਨੂੰ ਕਰੀ ਜਾ ਰਿਹਾ, ਮੇਰੀ ਗੱਲ ਨੂੰ ਠੀਕ ਕਰੀ ਜਾ ਰਿਹਾ ਤੇ ਐਕਸਪ੍ਰੈਸ਼ਨ ਜਿਹੜੇ ਉਹ ਝੂਠੇ ਤੇ ਉਤੋਂ ਆਵੇ, ਬੜੀ ਗੱਲ ਇਹ ਹੁਣ ਉਸ ਕੰਡੀਸ਼ਨ ਦਾ ਵੀ ਤੁਸੀਂ ਕੋਈ ਵੀ ਗੱਲ ਕਰਦੇ ਕਿਹੜਾ ਪਤਾ ਕੱਖ ਨੀ। ਲੌਜਿਕ ਸਮਝ ਆਉਂਦੀ, ਊਂਠ ਦਾ ਕੱਦ ਉੱਚਾ ਹੁੰਦਾ, ਠੀਕ ਆ ਜੀ, ਉਹ ਯਾਰ ਠਹਿਰ ਜਾ, ਊਂਠ ਦਾ ਕੱਦ ਉੱਚਾ ਹੁੰਦਾ, ਠੀਕ ਆ ਜੀ, ਊਂਠਾਂ ਨਾਲ ਯਾਰੀ ਲਾਉਣੀ ਹੈ, ਦਰਵਾਜ਼ੇ ਉੱਚੇ ਰੱਖੋ, ਖੂਬਸੂਰਤ ਗੱਲ, ਠੀਕ ਹੈ, ਨਾਚ ਨਾ ਜਾਣੇ ਆਂਗਣ ਟੇੜਾ, ਕਿ ਨੱਚਣਾ ਆਪ ਨੂੰ ਨੀ ਆਉਂਦਾ ਤੇ ਨੁਕਸ ਚੀਜ਼ਾਂ ਚ ਪਾਈ ਜਾਣਾ ਕਿ ਭਾਜੀ ਆ ਮੈਂ ਹਾਂਡੀ ਪਕਾਈ ਨਾ ਸਹੀ ਨੀ ਨਾ ਪੱਕੀ, ਪਿਆਜ਼ ਪੁਰਾਣਾ ਸੀ। ਅੱਛਾ ਜੀ ਇੱਥੇ ਬਈ ਢਿੱਡ ਨਾਲੋਂ ਗੋਡੇ ਅੱਗੇ ਆਹ ਢਿੱਡ ਨਾਲੋਂ ਗੋਡੇ ਮੇਰੇ ਅੱਗੇ ਪਏ ਆ, ਗਾਜਰਾਂ ਮੈਨੂੰ ਖਵਾਦੇ ਮੇਰੇ ਢਿੱਡ 'ਚ ਨਹੀਂ ਪੀੜ ਹੁੰਦੀ, ਕਮੀਜ਼ ਮੈਂ ਚੁੱਕਣੀ ਤੇ ਮੇਰਾ ਹੀ ਢਿੱਡ ਨੰਗਾ ਹੋਣਾ, ਇਹਦੇ 'ਚ ਮੈਨੂੰ ਦੱਸਣ ਦੀ ਕਿਹੜੀ ਲੋੜ ਆ? ਇਹ ਤਾਂ ਤਦ ਹੋਵੇ ਨਾ ਕਿ ਮੈਂ ਤੈਨੂੰ ਕਹਾਂ ਫਰੀਦ ਸਾਹਿਬ ਕਮੀਜ਼ ਚੁੱਕੋ ਢਿੱਡ ਆਪਣਾ ਨੰਗਾ ਹੁੰਦਾ ਤੇ ਤੂੰ 3 ਦਿਨ ਸੋਚੀ ਜਾਵੇਂ ਤੇ ਮੈਨੂੰ ਰੋਟੀਆਂ ਹੀ ਖਵਾਈ ਜਾਵੇ ਕਿ ਸਾਜ ਇੱਡੀ ਵੱਡੀ ਗੱਲ ਦੱਸਦੀ, ਮੈਂ ਤਾਂ ਸੋਚਿਆ ਹੀ ਨਹੀਂ ਸੀ। ਆਹੋ ਉਹ ਮੈਂ ਕਮੀਜ਼ ਚੁੱਕੀ ਮੇਰਾ ਹੀ ਢਿੱਡ ਨੰਗਾ ਹੋਇਆ, ਉਹ ਬਾਬਾ ਜੀ ਤੁਸੀਂ ਵੱਡੇ ਲੋਕ, ਔਰ ਨਾਰਮਲ ਗੱਲ ਆ, ਬੱਚੇ ਨੂੰ ਕਹਿ ਉਹਨੂੰ ਵੀ ਪਤਾ ਵੀ ਮੈਂ ਕਮੀਜ਼ ਚੁੱਕੂ ਮੇਰਾ ਹੀ ਢਿੱਡ ਨੰਗਾ ਹੋਣਾ। ਸਹੀ ਗੱਲ ਹੈ। ਲਓ ਜੀ ਤੂੰ ਕਹਿ ਢਿੱਡ ਨਾਲੋਂ ਲੱਕ ਅੱਗੇ ਨਹੀਂ ਹੁੰਦਾ, ਢਿੱਡ ਨਾਲੋਂ ਵੱਖੀ ਅੱਗੇ ਨਹੀਂ ਹੁੰਦੀ, ਢਿੱਡ ਨਾਲੋਂ ਗੁੜ ਚ ਮਿੱਠਾ। ਯਾਰ ਮੇਰੀ ਗੱਲ, ਇਹਨਾਂ ਨੇ ਮਿਸਾਲ ਨੂੰ ਨਾ ਰਿਅਲਾਈਜ਼ ਨਹੀਂ ਕੀਤਾ, ਇਹ ਮੂੰਹ ਆ, ਇਹ ਢਿੱਡ ਕਿੱਥੇ ਥੱਲੇ ਢਿੱਡ ਆ, ਇਹ ਢਿੱਡ ਉਹਨੇ ਇਸ ਹਿਸਾਬ ਨਾਲ ਵੀ ਤੁਸੀਂ ਲਾ ਲਓ ਨਾ ਵੀ ਬੰਦਾ ਅਗਰ ਸਿੱਧਾ ਖਲੋਤਾ ਹੋਵੇ, ਨਹੀਂ ਭਾਏ ਨੇ ਇੱਦਾਂ ਵੀ ਬੈਠਾ, ਮੈਂ ਆਹ ਮੂੰਹ ਆ ਮੇਰਾ, ਮੇਰੇ ਮੂੰਹ ਤੋਂ ਢਿੱਡ ਦਾ ਪਾਇਆ ਜ਼ਿਆਦਾ ਵਾ ਜਾਂ ਗੋਡਿਆਂ ਦਾ, ਉਹਨੇ ਇਸ ਇਹਨੂੰ ਵੀ ਲੌਜੀਕਲੀ ਤੁਸੀਂ ਸਹੀ ਸਾਬਤ ਕਰੋ, ਕਿੱਦਾਂ ਮੇਰਾ ਢਿੱਡ ਅੱਗੇ ਨਾ, ਢਿੱਡ ਨਾਲ ਗੋਡੇ ਤੇ ਨਹੀਂ ਨਾ ਅੱਗੇ, ਵੀ ਮੇਰਾ ਢਿੱਡ ਪਹਿਲਾਂ ਹੁੰਦਾ ਨਾ ਮੇਰੇ ਮੂੰਹ ਦੇ ਕੋਲ ਤੇ ਗੋਡੇ ਨਹੀਂ ਆਉਂਦੇ, ਫਿਰ ਖੜੇ ਹੋ ਜਾਓ, ਖੜੇ ਹੋ ਗਏ ਤੁਸੀਂ ਆਪਣੇ ਸਟੇਟ ਜਿਸਮ ਦਾ, ਇੱਕ ਮਿੰਟ ਓਏ ਮਿਸਾਲ ਤੇ ਦੇਖ ਲਾ, ਉਹਨਾਂ ਨੇ ਕਿਹਾ ਢਿੱਡ ਨਾਲੋਂ ਗੋਡੇ ਅੱਗੇ ਨਹੀਂ ਹੁੰਦੇ ਤੇ ਤੂੰ ਕਹੀ ਜਨਾ ਦੇਖੋ ਢਿੱਡ ਆ ਨਾ ਤੇ ਆ ਗੋਡੇ ਆ ਨਾ। ਯਾਰ ਹੁਣ ਮੇਰੇ ਢਿੱਡ ਨਾਲ ਢਿੱਡ ਜਿਹੜਾ ਵਾ ਉਹਦੇ ਨਾਲ ਗੋਡੇ ਮੇਰੇ ਉੱਤੇ ਨੇ, ਨਹੀਂ ਅੱਗੇ ਨੇ। ਸਰ ਤੁਸੀਂ ਇਹ ਗੱਲ ਨਾ ਕਰੋ, ਏਦਾਂ ਤੇ ਤੁਹਾਡੀਆਂ ਵੀ ਮਿਸਾਲ ਗਲਤ ਆ, ਊਂਠਾਂ ਨਾਲ ਯਾਰੀ ਲਾਓ ਤੇ ਬੂਹੇ ਉੱਚੇ ਰੱਖਣੇ ਚਾਹੀਦੇ, ਬੂਹਾ ਉੱਚਾ ਰੱਖਣਾ ਚਾਹੀਦਾ ਜਾਂ ਚਗਾਠ ਉੱਚੀ ਰੱਖਣੀ ਚਾਹੀਦੀ? ਅੱਛਾ ਮੇਰੀ ਗੱਲ, ਜਿਹਨੇ ਬੂਹਾ ਉੱਚਾ ਰੱਖਣਾ ਵਾ ਉਹਨੇ ਚਗਾਠ ਉੱਡੀ ਰੱਖ ਕੇ ਬੂਹਾ ਉੱਚਾ ਰੱਖ ਲੈਣਾ, ਚਗਾਠ ਉੱਚੀ ਰੱਖ ਲਈ ਤੇ ਬੂਹਾ ਕਿੱਥੇ ਲਾਉਣਾ? ਬੂਹਾ ਛੋਟਾ ਹੀ, ਬੂਹੇ ਦਾ ਜਿਹੜਾ ਹੁੰਦਾ ਨਾ ਥੱਲੜਾ ਹਿੱਸਾ ਉਹ ਉੱਥੇ ਹੀ ਆ ਨਾ, ਉਹ ਕਹਿਣਾ ਚਗਾਠ ਉੱਚੀ ਕਰ ਲਓ।
ਤੇ ਵਿੱਚ ਮੋਰਾ ਜਾ ਜੇ ਉਧਰ ਜਿਹੜੇ ਮਰਦੇ ਚੋਰ ਚੂਰ ਟੱਪ ਜਾਣ छुरी उपर पड़ा नहीं ए नहीं होना चाहिए अगर फॉर एग्जाम्पल ऊंठा ना यारी लानी है अगर तुम कुत्ता गजा सकते हो गेंद फड़ के लिया सकता तो ओनू नहीं गजा सकते अपनी धोन नीवी रखे खिलाफ जा रही यार सही हुंदे ने ते भरा नहीं है हुण यार लई बुआ उच्चा करना पै रहा भरा ने आहो गल ते शुरू होई सी यार दी यार लई की यार लई बुच्चा बुआ उच्चा कराना पै रहा वा ਭਰਾ ਨੇ ਉਸੇ ਬੂਹੇ ਤੋਂ ਨੀਵਾਂ ਨੀਵਾਂ ਹੋ ਕੇ ਲੰਘ ਜਾਣਾ ਭਰਾ ਲਈ ਯਤਨ ਨਹੀਂ ਕਰਦੇ ਯਾਰਾਂ ਨਾਲ ਥਾਣਾ ਨਾਲ ਯਾਰੀ ਯਾਰਾਂ ਨਾਲ ਯਾਰੀ ਲਾਈਦੀ ਹੋਰ ਮਤਲਬ ਭਰਾਵਾਂ ਨਾਲ ਯਾਰੀ ਅੱਲਾ ਦੇ ਬੰਦੇ ਉਠਾਂ ਨਾਲ ਯਾਰੀ ਭਰਾ ਤੇ ਯਾਰ ਨਹੀਂ ਉਠਾਂ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਕਿਸੇ ਵੱਡੇ ਬੰਦੇ ਨਾਲ ਜਾਂ ਕਿਸੇ ਗੱਲ ਨਾ ਕਰੋ ਨਾ ਤਲਕ ਬਣਾਓ ਤੇ ਫਿਰ ਆਪਣਾ ਵੀ ਜ਼ਰਫ ਵੱਡਾ ਰੱਖੋ ਆਪਣਾ ਵੀ ਬੂਹੇ ਉੱਚੇ ਰੱਖੋ ਇਹਦਾ ਮਤਲਬ ਸਹੀ ਹੈ ਨਾ ਇਹ ਮਸਾਲ ਲੌਜੀਕ ਬਣੀ ਹਾਂ ਬਣੀ ਇਹਦੀ ਵੀ ਲੌਜੀਕ ਵਾ ਕੇ ਢਿੱਡ ਨਾਲੋਂ ਗੋਡੇ ਅੱਗੇ ਨਹੀਂ ਹੁੰਦੇ ਕਿ ਇਨਸਾਨ ਦੇ ਜਿਹੜੇ ਆਪਣੇ ਰਿਸ਼ਤੇ ਹੈ ਨਾ ऑडियंस ओनू कह के आपे ठीक हो के आपे सेलिब्रेट करके आपे ठीक होके ते बिरयल मैं कह रहा ढिड नालों गोडे हां ए तू कह के ऐस रुक देखो ऐस रुक यानी ऐस रुक ना देखो अगे ਐਸ ਰੁਕ ਦੇਖੋ ਕਿ ਇੱਥੋਂ ਬੰਦਾ ਸ਼ੁਰੂ ਹੋਇਆ ਐ ਰੂਟ ਜਾ ਰਿਹਾ ਐ ਰੂਟ ਜਾ ਰਿਹਾ ਪਹਿਲੇ ਢਿੱਡ ਆਇਆ ਫਿਰ ਗੋਡੇ ਆਏ ਯਾਨੀ ਗੋਡੇ ਅਗਰ ਇੱਥੇ ਲੱਗੇ ਹੋਣ ਤੇ ਫਿਰ ਅਸੀਂ ਕਹਿ ਸਕਦੇ ਹਾਂ ਕਿ ਢਿੱਡ ਨਾਲ ਗੋਡੇ ਅੱਗੇ ਨਹੀਂ ਹੁੰਦੇ ਜੀ ਜੀ ਮੈਂ ਇਹੀ ਬਕਵਾਸ ਪਹਿਲੇ ਤਾਂ ਤੁਹਾਨੂੰ ਨਹੀਂ ਨਹੀਂ ਤੁਹਾਨੂੰ ਬਕਵਾਸ ਕਰਨੀ ਨਹੀਂ ਆਈ ਸ਼ੁਰੂ ਤੋਂ ਤੁਹਾਡੀ ਜਗ੍ਹਾ ਮੈਂ ਹੁੰਦਾ ਤੇ ਤੁਹਾਨੂੰ ਮੈਂ ਪੈਂਦੇ ਸੱਟੇ ਹੀ ਦੱਸਣਾ ਸੀ ਉਸ ਭਾਈ ਨੇ ਇਹ ਮਿਸਾਲ ਦਿੱਤੀ ਹੈ ਉਹਨੇ ਐਸ ਰੁਕ ਨਹੀਂ ਅੱਗੇ ਕਿਹਾ ਉਹਨੇ ਕਿਹਾ ਸਿਰ ਤੋਂ ਥੱਲੇ ਨੂੰ ਜਾਂਦੇ ਹੋ ਸਿਰ ਤੋਂ ਥੱਲੇ ਨੂੰ ਪੈਰਾਂ ਤੱਕ ਜਾਂਦੇ ਹੋ ਤੁਹਾਡਾ ਰੂਟ ਸਿਰ ਤੋਂ ਥੱਲੇ ਐਨ ਜਾ ਤੁਹਾਡਾ ਇਹ ਜਾ ਰਿਹਾ ਇਹਦੇ ਵਿੱਚ ਪਹਿਲੇ ਮੂੰਹ ਆ ਗਿਆ ਨੱਕ ਆ ਗਿਆ ਹੋਂਟ ਆ ਗਏ ਠੋਡੀ ਆ ਗਈ ਛਾਤੀ ਆ ਗਈ ਪੇਟ ਆ ਗਿਆ ਪੇਟ ਤੋਂ ਬਾਅਦ ਗੋਡੇ ਆਏ ਇਹ ਉਸ ਬੰਦੇ ਨੇ ਕਿਹਾ ਐਸ ਰੁੱਖ ਤੇ ਤੁਸੀਂ ਪੌਣਾ ਘੰਟਾ ਹੋ ਗਿਆ ਤੁਹਾਨੂੰ ਆਪ ਨੂੰ ਉਸ ਬੰਦੇ ਦੀ ਮਿਸਾਲ ਦੀ ਸਮਝ ਨਹੀਂ ਆਈ ਤੇ ਤੁਸੀਂ ਮੰਨ ਗਏ ਨਹੀਂ ਮੈਨੂੰ ਤਾਂ ਪਤਾ ਵਾ ਕਿ ਗੱਲ ਸਹੀ ਹੈ ਤੇ ਮੈਂ ਇੱਧਰ ਸੁਣ ਲੇਕਿਨ ਤੁਸੀਂ ਇੱਕ ਵਾਰੀ ਵੀ ਇਹ ਗੱਲ ਕਹੀ ਹੈ ਕਿ ਸਾਹ ਜੀ ਇੰਜ ਨਹੀਂ ਇੰਜ ਉਹਨੇ ਕਿਹਾ ਮੈਂ ਹੁਣ ਬਕਵਾਸ ਕੀਤੀ ਆ ਤੁਸੀਂ ਸਿਰਫ ਬਕਵਾਸ ਹੀ ਕਰ ਰਹੇ ਹੋ ਉਦੋਂ ਦੀ ਦਾਨੇ ਸਾਹਿਬ ਮੈਂ ਕੀਤੀ ਨਹੀਂ ਗੱਲ ਭਾਈ ਇਹਨਾਂ ਨੂੰ ਕਿੱਦਾਂ ਅਸੀਂ ਮਨਾ ਲਈਏ ਹੈ ਨਾ ਨੌ ਮਨ ਤੇਲ ਹੋਵੇ ਨਾ ਰਾਧਾ ਨੱਚੇ ਲਓ ਇਹ ਵੀ ਮਿਸਾਲ ਆ ਨਾ ਨੌ ਮਨ ਤੇਲ ਹੋਵੇ ਨਾ ਰਾਧਾ ਨੱਚੇ ਹਾਂਜੀ ਹਾਂ ਚਲੋ ਇੱਕ ਹੋਰ ਵੀ ਹੈਗੀ ਜਿਹੜੀ ਕਹਾਂ ਗੰਗੂ ਕਹਾਂ ਰਾਜਾ ਗੰਗੂ ਤੇਲੀ ਕਹਾਂ ਰਾਜਾ ਬੋਸ ਇਸ ਤਰ੍ਹਾਂ ਤੇ ਕਹਾਂ ਗੰਗੂ ਤੇਲੀ ਹਾਂ ਉਸਾ ਜੀ ਇੱਕ ਜਿਹੜੀ ਸਭ ਤੋਂ ਖੂਬਸੂਰਤ ਮਿਸਾਲ ਸੀ ਨਾ ਕੈਨ ਯੂ ਡਰਾਈਵ ਨੇਲ ਯੋਰ ਆਈਜ਼ ਮਤਲਬ ਖਵਾਜੇ ਦਾ ਗੋਆ ਡੱਡੂ ਹਾਂਜੀ ਇਹਦਾ ਦੱਸੋ ਨਾ ਇਹ ਸਹੀ ਯਾਰ ਯਾਰ ਇਹ ਮੈਨੂੰ ਨਹੀਂ ਸਮਝ ਆਈ ਇਹ ਮੇਰੇ ਜੰਮਣ ਜੁੰਮਣ ਤੋਂ ਕਿਤੇ ਪਹਿਲੇ ਦੀ ਗੱਲ ਆ ਖਵਾਜੇ ਦਾ ਗਵਾ ਡੱਡੂ ਮੈਨੂੰ ਨਹੀਂ ਪਤਾ ਨਹੀਂ ਖਵਾਜੇ ਦੀ ਗਵਾਈ ਹੁਣ ਖਵਾਜੇ ਦਾ ਗਵਾ ਡੱਡੂ ਇੱਕ ਮਿਸਾਲ ਹੈ ਇਹ ਇਹ ਯਾਰ ਇਹਦਾ ਕੀ ਲੌਜਿਕ ਆ ਕਿੱਥੋਂ ਮਿਸਾਲ ਆ ਯਾਰ ਖਵਾਜਾ ਸੀ ਨਾ ਬੈਠਾ ਤੇ ਉਹਦੇ ਕੋਲ ਛੱਪੜ ਸੀ ਤੇ ਛੱਪੜ ਦੇ ਕੋਲ ਡੱਡੂ ਬੈਠਾ ਸੀ ਉਹ ਕੋਈ ਗੱਲਾਂ ਬਾਤਾਂ ਕਰਨ ਡਿਆ ਸੀ ਉਹ ਇਦਾਂ ਹੀ ਰੌਲਾ ਬਣਿਆ ਉਹਦਾ ਪਿਓ ਆਣ ਕੇ ਕਹਿੰਦਾ ਇੱਥੇ ਖਵਾਜਾ ਕੀ ਕਰਨ ਡਿਆ ਕਹਿੰਦਾ ਬਾਈ ਵੈਸੇ ਬੈਠਾ ਕਹਿੰਦਾ ਨਹੀਂ ਚਰਸ ਪੀਣ ਡਿਆ ਫਿਰ ਉਹਨੇ ਕਿਹਾ ਪੁੱਛ ਲਓ ਭਾਵੇਂ ਇੱਥੇ ਕਿਸੇ ਕੋਲ ਪੁੱਛ ਲਓ ਫਿਰ ਡੱਡੂ ਨੇ ਕਿਹਾ ਆ ਆ ਆਹੋ ਪੀਣ ਡਿਆ ਸੀ ਨਹੀਂ ਨਹੀਂ ਡੱਡੂ ਡੱਡੂ ਨੇ ਕਿਹਾ ਕਿ ਨਹੀਂ ਸੀ ਪੀਣ ਡਿਆ ਫਿਰ ਬੰਦਾ ਖਾ ਨਹੀਂ ਸੀ ਪੀਣ ਡਿਆ ਇਹ ਡੱਡੂ ਨੇ ਕਿਹਾ ਉਹਨੇ ਇਦਾਂ ਕੀਤਾ ਉਹ ਮਸਾਲਾਂ ਦੀ ਸੱਚੀ ਹੁਣ ਇੱਕ ਮਿਸਾਲ ਉਸਤਾਦ ਜੀ ਹੈਗੀ ਏ ਹਾਂਡੀ ਦਾ ਮੂੰਹ ਖੁੱਲਾ ਹੋਵੇ ਤੇ ਕੁੱਤੇ ਨੂੰ ਸ਼ਰਮ ਆਣੀ ਚਾਹੀਦੀ ਇਹ ਕੀ ਦੱਸੋ ਇਹ ਨਹੀਂ ਸਹੀ ਮਿਸਾਲ ਇਹ ਉਹਨੂੰ ਪੁੱਛ ਜਿਹਨੂੰ ਸ਼ਰਮ ਆਉਣੀ ਚਾਹੀਦੀ ਮੈਨੂੰ ਕੀ ਪੁੱਛਣ ਨਿਆ ਮੇਰਾ ਤਾਂ ਇਹਨਾਂ ਤੱਲਾ ਕੀ ਚਲੋ ਮੈਂ ਇੱਕ ਮਿਸਾਲ ਪੁੱਛਦਾ ਤੁਸੀਂ ਉਹਦਾ ਮਤਲਬ ਦੱਸ ਦਿਓ ਹਾਂਜੀ ਅਖੇ ਬੂਹੇ ਆਈ ਜੰਜ ਬਿੰਨੋ ਕੁੜੀ ਦੇ ਕੰਨ ਹਾਂ ਹਾਂ ਇਹਦਾ ਮਤਲਬ ਇਹ ਹੈ ਕਿ ਜੰਜ ਬੂਹੇ ਤੇ ਆ ਗਈ ਹੈ ਤੇ ਹਾਲੇ ਅੱਗੋਂ ਇੰਤਜ਼ਾਮ ਹੀ ਕੋਈ ਨਹੀਂ ਉਹਨਾਂ ਨੂੰ ਪਤਾ ਕੋਈ ਨਹੀਂ ਉਹ ਹੁਣ ਕੰਨ ਵੰਨਣੇ ਸ਼ੁਰੂ ਹੋਏ ਨੇ ਜਲਦੀ ਕਰੋ ਜਲਦੀ ਹਾਂ ਅੱਛਾ ਆਹ ਮਿਸਾਲ ਕੀ ਉਂਗਲੀ ਫੜਾਈ ਤੇ ਗਧੇੜੇ ਚੜ੍ਹੇ ਆਏ ਪਤਾ ਨਹੀਂ ਯਾਰ ਇਹ ਤੁਹਾਡੇ ਵਾਲੀ ਸਾਈਡ ਤੇ ਕਿਤੇ ਚੱਲਦੀਆਂ ਸਾਡੇ ਹੋਰ ਆ ਸਾਡੇ ਸਾਡੇ ਇਲਾਕੇ 'ਚ ਹੋਰ ਪਾਸ ਨੂੰ ਵੇਖ ਕੇ ਮੈਨੂੰ ਇੱਕ ਹੋਰ ਮਿਸਾਲ ਯਾਦ ਆ ਗਈ ਇਹਦਾ ਤੁਸੀਂ ਮਤਲਬ ਦੱਸਣਾ ਜਿੱਥੇ ਦੀ ਖੋਤੀ ਉੱਥੇ ਆਣ ਖਲੋਤੀ ਇਹਦਾ ਦੱਸੋ ਫਿਰ ਇਹਦੇ ਵੱਲ ਵੇਖ ਕੇ ਮੈਂ ਵੀ ਇੱਕ ਕਰਨੀ ਆ ਚੋਰ ਨਾਲੋਂ ਪੰਡ ਕਾਲੀ ਇਹ ਵੀ ਦੱਸੋ
ਨਹੀਂ ਉਹ ਪੰਡ ਤੂੰ ਉਹਨੂੰ ਕਿਹਾ ਕਿ ਚੋਰ ਕਿਹਾ ਚੋਰ ਤੇ ਫੈਸਲਾ ਲਵੇ ਕਿ ਮੈਂ ਵੀ ਕਰਦਾ ਹਾਂ ਖੂਹ ਦੀ ਮਿੱਟੀ ਖੂਹ ਚ ਹੀ ਲੱਗ ਦਿੰਦੇ ਇਸ ਹਿਸਾਬ ਨਾਲ ਯਾਰ ਗੱਲ ਮਿਸਾਲ ਦੀ ਹੁੰਦੀ ਉਸਤਾਦ ਜੀ ਜੇ ਸੱਚ ਪੁੱਛੋ ਨਾ ਤੁਸੀਂ ਪਹਿਲੀ ਗੱਲ ਕੀਤੀ ਕਿ ਭਰਾਵਾਂ ਦੇ ਵਿੱਚ ਤੇ ਯਾਰਾਂ 'ਚ ਫਰਕ ਹੁੰਦਾ ਮੇਰੇ ਹਿਸਾਬ ਨਾਲ ਬਹੁਤ ਵੱਡਾ ਫਰਕ ਹੁੰਦਾ ਭਰਾ ਉਹ ਚੀਜ਼ ਆ ਉਹ ਪਰਸਨੈਲਿਟੀਜ਼ ਨੇ ਕਿ ਜਿਹੜੀਆਂ ਦੁਨੀਆ ਜਾਣਦੀਆਂ ਵੀ ਮਤਲਬ ਲੋਕ ਰਿਸ਼ਤੇ ਰਲ ਕੇ ਨਾ ਭਰਾ ਦਾ ਮੁਕਾਬਲਾ ਨਹੀਂ ਕਰ ਸਕਦੇ ਬਿਲਕੁਲ ਮੀਆਂ ਮੁਹੰਮਦ ਬਖਸ਼ ਨੇ ਕਿਹਾ ਕਿ ਉਹ ਵੀਰ ਵੀਰਾਂ ਦੀਆਂ ਬਾਹਾਂ ਆਪਣੀ ਗੱਲ ਕਰਨਾ ਤੂੰ ਮੀਆਂ ਮੁਹੰਮਦ ਬਖਸ਼ ਸਾਹਿਬ ਨੂੰ ਉਹਨਾਂ ਨਾਲ ਵਿੱਚ ਪਾ ਤੂੰ ਆਪਣੀ ਗੱਲ ਕਰ ਮੈਂ ਉਹਨਾਂ ਕੋਲ ਸੁਣੀ ਹੈ ਨਾ ਉਹਨਾਂ ਨੂੰ ਨਹੀਂ ਤੂੰ ਆਪਣੀ ਗੱਲ ਕਰ ਮੈਂ ਤਾਂ ਨਹੀਂ ਕਿਸੇ ਕੋਲ ਸੁਣੀ ਮੈਂ ਤਾਂ ਆਪਣੇ ਜ਼ਿਹਨ ਨਾਲ ਕਰਨ ਡਿਆ ਠੀਕ ਆ ਜਾਂ ਗਲਤ ਆ ਇਹ ਲੈਦਾ ਗੱਲ ਮਸਾਲਾ ਦਾ ਮਤਲਬ ਗੱਲ ਇਹ ਹੈ ਸੁਣ ਯਾਰ ਕਿੱਥੇ ਕਿੱਥੇ ਕੰਮ ਆਉਂਦੇ ਨੇ ਭਰਾ ਸ਼ਰੀਕਾ ਆ ਜਾਂਦਾ ਵਾ ਸਹੀ ਗੱਲ ਭਰਾ ਸ਼ਰੀਕਾ ਹੁੰਦੇ ਨੇ ਜਦੋਂ ਜਾਇਦਾਦਾਂ ਦਾ ਰੌਲਾ ਪੈਂਦਾ ਭਰਾ ਭਰਾ ਲੜਦੇ ਵੇਖੇ ਨੇ ਆ ਕਚਹਿਰੀਆਂ ਜਾਓ ਭਰਾਵਾਂ ਨੇ ਭਰਾਵਾਂ ਨੂੰ ਕਤਲ ਕੀਤਾ ਜਾਇਦਾਦਾਂ ਦੇ ਪਿੱਛੇ ਜ਼ਮੀਨਾਂ ਦੇ ਪਿੱਛੇ ਠੀਕ ਆ ਜੀ ਭਰਾਵਾਂ ਦੇ ਬੱਚਿਆਂ ਨੇ ਉੱਧਰੋਂ ਵੀ ਭਰਾਵਾਂ ਦੇ ਬੱਚੇ ਨੇ ਉੱਧਰੋਂ ਭਰਾਵਾਂ ਦੇ ਬੱਚੇ ਨੇ ਉਹਨਾਂ ਨੇ ਉਹਨੂੰ ਮਾਰਤਾ ਨੂੰ ਸਕੇ ਚਾਚੇ ਤਾਇਆਂ ਦੇ ਮਾਰੀ ਜਾਂਦੇ ਜਾਂ ਕਚਹਿਰੀਆਂ ਜਾਂ ਹਸਪਤਾਲ ਜਾਂ ਤੈਨੂੰ ਪਤਾ ਲੱਗੇ ਭਰਾਵਾਂ ਦਾ ਠੀਕ ਆ ਜੀ ਅੱਛਾ ਹੁਣ ਗੱਲ ਇਹ ਹੈ ਕਿ ਤੂੰ ਇੱਕ ਜਗ੍ਹਾ 'ਤੇ ਜਾ ਰਿਹਾ ਮੈਂ ਹੁਣ ਬੱਚੇ ਵੀ ਵੇਖਦੇ ਨੇ ਸਾਡੀਆਂ ਮਾਵਾਂ ਭੈਣਾਂ ਵੇਖਦੀਆਂ ਨੇ ਐਸੀ ਐਸੀ ਜਗ੍ਹਾ 'ਤੇ ਯਾਰ ਜਾਂਦੇ ਨੇ ਨਾਲ ਜਿੱਥੇ ਦਿਲ ਕਰੇ ਅੱਗੇ ਵੱਡਾ ਬੰਦਾ ਉਹਦਾ ਘਰ ਆ ਅਤੇ ਇੱਕ ਯਾਰ ਅੰਦਰ ਆ ਅਤੇ ਇੱਕ ਯਾਰ ਬਾਹਰ ਖਲੋਤਾ ਗਲੀ 'ਚ ਪਹੁੰਚਦੇ ਨੇ ਤੇ ਯਾਰ ਘਰਦਿਆਂ ਨੂੰ ਵੀ ਕਹਿ ਰਹੇ ਹੁੰਦੇ ਨੇ ਮਾਂ ਪਿਓ ਨੂੰ ਪਰਾਉਣੇ ਨੀ ਭਾਜੀ ਕੋਈ ਨੀ ਆ ਜਾਂਦਾ ਹੁਣ ਠੀਕ ਆ ਯਾਰਾਂ ਨੂੰ ਜਾਇਦਾਦ ਦੀ ਵੀ ਲਾਲਚ ਨਹੀਂ ਦੀ ਹਾਏ ਕਿੱਡੀ ਖੂਬਸੂਰਤ ਗੱਲ ਲੇਕਿਨ ਮੈਂ 20 ਸਾਲ ਯਾਰ ਯਾਰ ਦਾ ਸਾਥ ਦਿੰਦੇ ਆ ਤੇ ਉਹਨਾਂ ਨੂੰ ਜਾਇਦਾਦ ਦੀ ਵੀ ਕੋਈ ਲਾਲਚ ਨਹੀਂ ਦੀ ਜਾਇਦਾਦ ਕਿਹਨੂੰ ਮਿਲਣੀ ਉਹਦੇ ਭਰਾਵਾਂ ਨੂੰ ਯਾਰ ਨੂੰ ਮਿਲੀ ਕਦੀ ਜਾਇਦਾਦ ਹਿੱਸਾ ਤੇਰੇ ਯਾਰ ਦੇ ਪਿਓ ਨੇ ਕਦੀ ਕਿਸੇ ਦੇ ਯਾਰ ਦੇ ਪਿਓ ਨੇ ਆਪਣੇ ਪੁੱਤਰਾਂ ਨੂੰ ਹਿੱਸਾ ਦੇਣ ਲੱਗੇ ਉਹਦੇ ਯਾਰਾਂ ਨੂੰ ਨਾਲ ਹਿੱਸਾ ਦਿੱਤਾ ਨਹੀਂ ਯਾਰ ਮੁਖਲਸ ਹੋ ਕੇ ਚੱਲਦੇ ਆ ਹੋਣ ਨਸਲੀ ਉਹਨਾਂ ਨੂੰ ਕੋਈ ਲਾਲਚ ਨਹੀਂ ਹੁੰਦੀ ਮੈਂ ਪਤਾ ਕਿਉਂ ਕਹਿ ਰਿਹਾ ਮੇਰੀ ਸਟਰਗਲ ਦੇ ਦੌਰ 'ਚ ਤੁਸੀਂ ਕੱਲ੍ਹ ਚੂਹਿਆਂ ਦੀ ਗੱਲ ਕਰ ਰਹੇ ਸੀ ਆਪਾਂ ਚੂਹਿਆਂ ਦੀ ਗੱਲ ਤੈਨੂੰ ਮੈਂ ਇਸ ਤੋਂ ਵੱਡੀ ਗੱਲ ਦੱਸਾਂ ਇੱਕ ਆਪਣੀ ਲਾਈਫ ਦੀ ਮੇਰੇ ਕੋਲ ਇੱਕ ਮੋਟਰਸਾਈਕਲ ਸੀ ਅੱਜ ਵੀ ਮੇਰੇ ਕੋਲ ਖੜੀ ਹੈ ਮੇਰੇ ਕੋਲ ਇੱਕ ਮੋਟਰਸਾਈਕਲ ਸੀ ਬੰਦੇ ਹੁੰਦੇ ਨਾ ਸਟਰਗਲ ਕਰਨ ਲੱਗਿਆ ਯਾਰ ਅਸੀਂ ਦੋ ਤਿੰਨ ਜਾਣਿਆਂ ਨੇ ਬੜੀ ਸਟਰਗਲ ਕੀਤੀ ਮੇਰੇ ਨਾਲ ਕੋਈ ਦੋ ਤਿੰਨ ਜਾਣੇ ਨਹੀਂ ਸੀ ਮੈਂ ਰੱਬ ਦੀ ਜ਼ਾਤ ਸੀ ਅਤੇ ਮੈਂ ਇਕੱਲਾ ਸੀ ਜਿੱਥੇ ਜਾ ਰਿਹਾ ਕੋਈ ਮੇਰਾ ਸਾਥ ਨਹੀਂ ਸੀ ਸਵਾਏ ਰੱਬ ਦੀ ਜ਼ਾਤ ਤੋਂ ਠੀਕ ਹੈ ਜੀ ਇੱਕ ਰੱਬ ਦੀ ਜ਼ਾਤ ਦੂਜਾ ਮੇਰਾ ਪੈਸ਼ਨ ਮੇਰੀ ਉਹ ਮੋਟਰਸਾਈਕਲ ਜਨਾਨ ਮੋਟਰਸਾਈਕਲ ਸੀ ਫੈਸਲਾਬਾਦ 'ਚ ਜਨਾਨ ਆਈ ਸੀ ਪਹਿਲਾ ਮਾਡਲ ਆਇਆ ਸੀ 2000 ਮਾਡਲ ਮੋਟਰਸਾਈਕਲ ਸੀ ਉਹ ਅਤੇ ਬਸ ਹੋਈ ਪਈ ਸੀ ਉਹਦੀ ਪੈਸੇ ਆਉਂਦੇ ਹੀ ਨਹੀਂ ਸੀ ਲਾਉਣ ਲਈ ਲੇਕਿਨ ਉਹਦੀ ਇੱਕ ਕੁਆਲਿਟੀ ਸੀ ਉਸਤਾਦ ਉਹ ਮਤਲਬ ਇਹ ਨਹੀਂ ਸੀ ਕਰਦੀ ਗੱਲ ਮੈਂ ਖਲੋ ਗਈ ਹਾਂ ਬਾਬੂ ਨਹੀਂ ਮੈਂ ਨਹੀਂ ਜਾਣਾ ਇੰਜ ਦੀ ਨਹੀਂ ਸੀ ਲੈ ਫਿਰਦੀ ਲੈ ਜਾਂਦੀ ਸੀ 18 ਵਾਰੀ ਮੈਂ ਉੱਥੇ ਲਾਹੌਰ ਗਿਆ 18 ਤੋਂ 19 ਵਾਰੀ ਉਸ ਮੋਟਰਸਾਈਕਲ ਦੇ ਹੁਣ ਤੁਸੀਂ ਚੂਹਿਆਂ ਵਾਲੀ ਗੱਲ ਸੁਣੀ ਸੀ ਨਾ ਕਿ ਚੂਹੇ ਨੇ ਇੱਦਾਂ ਮੈਂ ਉਸ ਮੋਟਰਸਾਈਕਲ ਨਾਲ ਗੱਲਾਂ ਕਰਦਾ ਜਾਂਦਾ ਹੁਣ ਅਸੀਂ ਲਾਹੌਰ ਕਿ ਇਨਸਾਨ ਦੀ ਸੋਚ ਜਿਹੜੀ ਹੁੰਦੀ ਨਾ ਤੁਸੀਂ ਇਮੇਜਿਨ ਆਪਣਾ ਕਰ ਲੈਂਦੇ ਆਪਾਂ ਹੀ ਉਸ ਉਹ ਮੈਨੂੰ ਮੋਟਰਸਾਈਕਲ ਬੇਜਾਨ ਲੱਗਦੀ ਨਹੀਂ ਸੀ ਮੈਂ ਲਾਹੌਰ ਜਾਂਦਾ ਹੁੰਦਾ ਸਾ ਉਹਦੀ ਟੈਂਕੀ ਤੱਕ ਫਿਰਦਾ ਕਹਿੰਦਾ ਕੋਈ ਨਹੀਂ ਆਪਾਂ ਵੇਖੀ ਮੈਂ ਤੈਨੂੰ ਵੇਖੀ ਇੱਦਾਂ ਤੇਰਾ ਆਹ ਕਰਾ ਦੇਣਾ ਮੈਂ ਤੈਨੂੰ ਬਿਲਕੁਲ ਨਵਾਂ ਕਰਾ ਦੇਣਾ ਇੰਜ ਮੈਂ ਉਹਦੇ ਨਾਲ ਗੱਲਾਂ ਕਰਦਾ ਇਕੱਲਾ ਜਾਂਦਾ ਹੁੰਦਾ ਸਾ ਦੋਸਤੀ ਔਰ ਮੋਟਰਸਾਈਕਲ ਰਾਜਾ ਸ਼ਕੀਲ ਉਹ ਇੱਕ ਵਾਰੀ ਲਾਹੌਰ ਆਇਆ ਅਤੇ ਮੇਰਾ ਘਰ ਸੀ ਅਤੇ ਮੈਨੂੰ ਕਹਿੰਦਾ ਮੈਂ ਨਾ ਕੋਹੇਨੂਰ ਜਾ ਕੇ ਸੌ ਜਾਂਦਾ ਵਾ ਘਰੋਂ ਮੈਂ ਕਿਹਾ ਚੱਲ ਠੀਕ ਆ ਮੋਟਰਸਾਈਕਲ ਲੈ ਜਾ ਉਹ ਮੋਟਰਸਾਈਕਲ ਜਾ ਕੇ ਉਹਨੇ ਕੋਹੇਨੂਰ ਟੀ ਵੀ ਦੇ ਬਾਹਰ ਮੋਟਰਸਾਈਕਲ ਖਿਲਾਰੀ ਅੰਦਰ ਗਿਆ ਥੋੜ੍ਹੀ ਦੇਰ ਬਾਅਦ ਬਾਹਰ ਆਇਆ ਤਾਂ ਮੋਟਰਸਾਈਕਲ ਲੈਣੀ ਉਹਨੇ ਮੈਨੂੰ ਫੋਨ ਕੀਤਾ ਕਹਿੰਦਾ ਮੋਟਰਸਾਈਕਲ ਚੁੱਕੀ ਗਈ ਅਤੇ ਅੱਧੇ ਸਕਿੰਟ 'ਚ ਮੇਰੀਆਂ ਅੱਖਾਂ 'ਚ ਅੱਥਰੂ ਆ ਗਏ 5000 ਦੀ ਮੋਟਰਸਾਈਕਲ 8 ਦੀ 10 ਦੀ ਹੋਏਗੀ ਇਸ ਤੋਂ ਜ਼ਿਆਦਾ ਨਹੀਂ ਸੀ ਮੈਨੂੰ ਇੰਝ ਲੱਗਾ ਮੇਰਾ ਕੋਈ ਆਪਣਾ ਕੋਈ ਧੀ ਪੁੱਤ ਗੁਆਚ ਗਿਆ ਅਤੇ ਮੈਨੂੰ ਇੰਝ ਲੱਗਾ ਉਹ ਨਾ ਕਿਤੇ ਮੈਨੂੰ ਆਵਾਜ਼ਾਂ ਦੇ ਰਹੀ ਹੈ ਕਿ ਮੈਨੂੰ ਕੋਈ ਲੈ ਗਿਆ ਇਸ ਟਾਈਪ ਦਾ ਮੈਂ ਉਹਦੇ ਨਾਲ ਮੇਰਾ ਇੰਨਾ ਯਰਾਨਾ ਪੈ ਗਿਆ ਮੈਂ ਫਿਰ ਉੱਥੇ ਗਿਆ ਮੈਂ 3 ਵਜੇ ਮਾਲਕ ਨੂੰ ਫੋਨ ਕੀਤਾ ਉਹਨਾਂ ਨੂੰ ਮੈਂ ਕਿਹਾ ਥਾਣੇ ਫੋਨ ਕਰੋ ਮੇਰੀ ਮੋਟਰਸਾਈਕਲ ਮੈਨੂੰ ਨਹੀਂ ਪਤਾ ਯੇ ਵੋ ਭਾਈ ਮੈਂ ਇੱਦਾਂ ਜਿਵੇਂ ਮੇਰੀ ਕੋਈ ਚੀਜ਼ ਨਾਲੋਂ ਟੁੱਟ ਗਈ ਫਿਰ ਮੈਂ ਥਾਣੇ ਗਿਆ ਅਤੇ ਉਹ ਪਤਾ ਲੱਗਾ ਜੀ ਉੱਥੇ ਖਲੋਤੀ ਹੈ ਅਤੇ ਫਿਰ ਮੈਂ ਜਦੋਂ ਅੰਦਰ ਥਾਣੇ ਵੜਿਆ ਵਾਂ ਮੈਂ ਜਾ ਕੇ ਉਹਨੂੰ ਕਹਿ ਰਿਹਾ ਕਿ ਤੂੰ ਇਸ ਤਰ੍ਹਾਂ ਅਤੇ ਤੂੰ ਇੱਦਾਂ ਅਤੇ ਮੇਰਾ ਦਬ ਮੈਂ ਉਹਨੂੰ ਇੰਝ ਟੈਂਕੀ ਤੋਂ ਜੱਫੀ ਪਾਈ ਮੈਨੂੰ 1% ਨਹੀਂ ਲੱਗਦਾ ਕਿ ਬੇਜਾਨ ਚੀਜ਼ ਆ ਮੈਂ ਉਹ ਟਾਈਮ ਕੱਢਿਆ ਇਕੱਲਾ ਸਟਰਗਲ ਦਾ ਜਦੋਂ ਕੋਈ ਵੀ ਨਹੀਂ ਸੀ ਹੁੰਦਾ 4-4 ਘੰਟੇ 'ਚ ਮੈਂ ਲਾਹੌਰ ਪਹੁੰਚ ਰਿਹਾ ਮੋਟਰਸਾਈਕਲ 'ਤੇ ਤੇਲ ਪਵਾ ਕੇ ਅਤੇ ਉਹ ਮੈਨੂੰ ਲਈ ਫਿਰ ਰਹੀ ਹੈ ਅਤੇ ਮੇਰੇ ਲਈ ਕਿੱਦਾਂ ਮੇਰੇ ਲਈ ਉਹ ਬੇਜਾਨ ਨੇ ਭੈਣ ਮੇਰੇ ਲਈ ਉਹ ਇਨਸਾਨ ਬੇਜਾਨ ਨੇ ਜਿਹੜੇ ਮੇਰੇ ਨਾਲ ਰਹਿ ਕੇ ਮੇਰੇ ਨਾਲ ਸਟਰਗਲ ਕਰਕੇ ਮੈਨੂੰ ਕੋਈ ਨੁਕਸਾਨ ਪਹੁੰਚਾ ਕੇ ਗਏ ਜਾਂ ਕੋਈ ਗੱਲਬਾਤ ਕਰਕੇ ਗਏ ਜਾਂ ਕੋਈ ਦਗਾ ਕਰਕੇ ਗਏ ਮੈਨੂੰ ਉਹਨਾਂ ਨਾਲੋਂ ਉਹ ਮੋਟਰਸਾਈਕਲ ਬਹੁਤ ਹੀ ਜਾਨਦਾਰ ਲੱਗਦੀ ਮੈਨੂੰ ਉਹ ਬੇਹਿਸਬੇ ਮੈਨੂੰ ਉਹ ਬੇਜਾਨ ਇਨਸਾਨ ਲੱਗਦੇ ਆ ਅਤੇ ਮੈਂ ਤੁਹਾਨੂੰ ਗੱਲ ਕਰ ਰਿਹਾ ਅਤੇ ਯਾਰ
ਭਰਾ ਨੋ ਡਾਊਟ ਤੁਹਾਡਾ ਖੂਨ ਹੁੰਦਾ ਜੀ, ਭਰਾ ਬਹੁਤ ਸਾਰੀਆਂ ਜਗ੍ਹਾ ਦੇ ਭਰਾ ਹੁੰਦੇ, ਲੇਕਿਨ ਯਾਰ ਵਰਗਾ ਕੰਮ ਨਹੀਂ ਹੁੰਦਾ ਕੋਈ। ਲੇਕਿਨ ਯਾਰ ਹੋਵੇ। ਅੱਛਾ ਗੱਲ ਜਦੋਂ ਮੈਂ ਸ਼ੁਰੂ ਕਰਨ ਲੱਗਾ ਸੀ, ਫਿਰ ਮੈਂ ਕੀ ਕਰਨਾ, ਮੈਂ ਲਾਹੌਰ ਹਾਂ, ਮੈਨੂੰ ਪਤਾ ਮੇਰੇ ਘਰ ਖਾਣ ਨੂੰ ਕੁਛ ਨਹੀਂ ਹੈਗਾ ਇਸ ਟਾਈਮ, ਮੈਨੂੰ ਘਰੋਂ ਵੀ ਫੋਨ ਆ ਰਹੇ ਨੇ, ਅਤੇ ਮੈਂ ਫਿਰ ਯਾਰ ਨੂੰ ਹੀ ਫੋਨ ਕਰਨਾ ਕਿਸੇ ਨੂੰ ਕਿ ਮੇਰੇ ਘਰ, ਉਹਨੇ ਮੇਰੇ ਘਰ ਰਾਸ਼ਨ ਵੀ 1,000-2,000 ਰੁਪਈਆ ਵੀ, ਠੀਕ ਹੈ ਜੀ, ਜਿਹਨਾਂ ਦੇ ਵਿੱਚੋਂ ਮੇਰਾ ਮਲਕ ਅਸਗਰ, ਇਸ਼ਤਿਆਕ ਮੇਰਾ ਯਾਰ, ਫਿਰ ਹੋਰ, ਠੀਕ ਹੈ ਨਾ, ਇਹਨਾਂ ਨੂੰ ਮੈਂ ਫੋਨ ਕਰਨਾ, ਆਹ ਉਸਮਾਨ ਟੀਪੂ ਦੁਬਈ ਵਾਲਾ, ਠੀਕ ਹੈ, ਇਹ ਮੈਂ ਆਪਣੇ ਭਰਾਵਾਂ ਨੂੰ ਨਹੀਂ ਸੀ ਕਹਿੰਦਾ, ਸਹੀ ਗੱਲ, ਅਤੇ ਮੈਂ ਆਪਣੇ ਭਰਾਵਾਂ ਨੂੰ ਨਹੀਂ ਸੀ ਕਹਿੰਦਾ ਹੁੰਦਾ ਕਿ ਵੀ ਤੁਸੀਂ ਮੇਰਾ ਸਾਹ, ਮੇਰੀ ਸਟਰਗਲ ਦੇ ਵਿੱਚ, ਮੇਰੇ ਸਟਰਗਲ 'ਚ ਖੁਦਾ ਦੀ ਕਸਮੇ, ਮੇਰੇ ਘਰਦਿਆਂ ਨੇ, ਮੇਰੇ ਭਰਾਵਾਂ ਨੇ, ਮੇਰੀ ਭੈਣ ਨੇ, ਮੇਰੀਆਂ ਫੁੱਫੀਆਂ ਮਾਸੀਆਂ ਨੇ ਸਿਰਫ ਮੁਖਾਲਫਤ ਕੀਤੀ। ਕਿਉਂ? ਕਿ ਨਹੀਂ ਇਹ ਕੰਮ ਸਹੀ, ਤੂੰ ਨਾ, ਤੂੰ ਕਿਹੜੇ ਕੰਮੇ ਪਿਆ, ਸ਼ੇਖਾਂ ਦਾ ਬੱਚਾ, ਤੂੰ ਕੱਪੜੇ ਦੇ ਕੰਮ 'ਤੇ ਜਾ। ਮੇਰਾ ਭਰਾ ਕਹਿੰਦਾ ਸੀ ਤੂੰ ਆ ਕੇ ਗੱਲੇ 'ਤੇ ਬਹਿ ਜਾ, 50,000 ਰੁਪਏ ਮਹੀਨਾ ਲਈ ਜਾ, ਬਸ ਗੱਲੇ 'ਤੇ ਬਹਿ ਜਾ ਤੂੰ ਆ ਕੇ। ਮੈਨੂੰ 1% ਸਪੋਰਟ ਨਹੀਂ ਕੀਤੀ ਮੇਰੀ ਫੈਮਿਲੀ ਨੇ, ਸਪੋਰਟ ਜਿਹਨਾਂ ਨੂੰ ਹੁੰਦੀ, ਮੈਨੂੰ ਸਪੋਰਟ ਹੋਈ ਹੁੰਦੀ ਤਾਂ ਮੈਂ ਦਿਲ ਕਰੇ ਪਤਾ ਨਹੀਂ ਕਿੱਥੇ ਦਾ ਕਿੱਥੇ ਹੁੰਦਾ, ਮੇਰੀ ਮੁਖਾਲਫਤ ਹੀ ਕੀਤੀ ਹੈ। ਮੈਨੂੰ ਕਿਸੇ ਨੇ ਪੁੱਛਿਆ ਕਿ ਯਾਰ ਤੂੰ ਲਾਹੌਰ ਚੱਲਾਂ, ਤੈਨੂੰ ਚੈਨਲ ਤੋਂ ਫੋਨ ਆਇਆ ਲੈ ਫੜ 1,000 ਰੁਪਇਆ, ਅਤੇ ਜਾ ਜ਼ਰਾ ਕੋਈ ਗੱਲ ਅੱਛੀ ਕਰਕੇ, ਨਹੀਂ, ਠੀਕ ਹੈ, ਮੈਂ ਪੈਸੇ ਯਾਰਾਂ ਕੋਲੋਂ ਹੀ ਲੈਂਦਾ ਰਿਹਾ, ਸਮਝ ਆ ਰਹੀ ਗੱਲ ਦੀ? ਬਹੁਤ। ਅਤੇ ਗੱਲ ਇਹ ਕਿ ਮੈਨੂੰ, ਮੈਂ ਤਾਂ ਆਪਣੀ ਗੱਲ ਕਰ ਰਿਹਾ, ਠੀਕ ਹੈ, ਭਰਾ ਭਰਾ ਵੀ ਬਹੁਤ ਹੁੰਦੇ ਨੇ, ਕਈ ਭਰਾ ਯਾਰ ਵੀ ਹੁੰਦੇ ਨੇ ਆਪਸ 'ਚ, ਇਹ ਗੱਲ ਕਰਨਾ ਵਾ, ਲੇਕਿਨ ਉਹ ਬਹੁਤ ਘੱਟ। ਯਾਰਾਂ ਨਾਲ, ਭਰਾਵਾਂ ਨਾਲ ਯਾਰੀ ਪਾ ਲਈਏ ਨਾ, ਫਿਰ ਤੁਹਾਨੂੰ ਬਾਹਰ ਕਿਤੇ ਨਾ ਕਿਤੇ ਸ਼ਰੀਕਾ ਆ ਜਾਂਦਾ। ਫਰੀਦ ਸਾਹਿਬ ਮੇਰੀ ਗੱਲ ਸੁਣੋ, ਭਰਾਵਾਂ ਨਾਲ ਯਾਰੀ ਮੈਂ ਦੇਖੀ, ਮੇਰੇ ਦੋਸਤ ਐਸੇ ਨੇ ਜਿਹੜੇ ਆਪਸ 'ਚ ਬਿਲਕੁਲ ਯਾਰ ਨੇ, ਉਹਨਾਂ ਨੂੰ ਬਾਹਰ ਕਿਸੇ ਯਾਰ ਦੀ ਲੋੜ ਹੀ ਨਹੀਂ, ਔਰ ਹਰ ਕੰਮ ਉਹਨਾਂ ਨੇ ਕਰਨਾ ਯਾਰਾਂ ਵਾਲਾ, ਉਹਦੇ 'ਚ ਉਹ ਨਹੀਂ ਦੇਖਦੇ ਕਿ ਭਰਾ ਵਾ, ਹਰ ਕੰਮ, ਹਰ ਪੁੱਠਾ ਸਿੱਧਾ ਕੰਮ ਇਕੱਠਿਆਂ ਕਰਨਾ ਦੋਵਾਂ ਨੇ। ਮੈਂ ਐਸੇ ਪਿਓ ਪੁੱਤਰ ਦੇਖੇ ਨੇ ਜਿਹੜੇ ਇਕੱਠੇ ਨਿਜ਼ਾਮ, ਔਰ ਮੈਂ ਉਹਨਾਂ ਦੀਆਂ ਲੜਾਈਆਂ ਦੇਖੀਆਂ ਨੇ ਕਿ ਇੱਥੇ ਮੈਂ ਬੈੱਡ 'ਤੇ ਥੱਲੇ ਰੱਖੀ ਸੀ, ਕਿੱਥੇ ਆ, ਇੱਕ ਮਿੰਟ, ਅਤੇ ਉਹਨੇ ਕਹਿਣਾ ਅੱਬਾ ਜੀ ਜਾਣ ਦਿਓ ਮੈਨੂੰ ਰਾਤੀ ਨਗਰ, ਤੈਨੂੰ ਮੈਂ ਕਿਹਾ ਆਪਣਾ ਲਿਆਇਆ ਕਰ ਕੰਮ, ਮੇਰੇ ਕੰਮ ਵਾਲ ਹੱਥ ਨਾ ਮਾਰਿਆ ਕਰ, ਯਾ ਕਰਿਆ ਕਰੇ, ਐ ਮੈਂ ਆਪਣੀ ਅੱਖੀਂ ਦੇਖੇ ਨੇ ਇੱਦਾਂ ਦੇ ਪਿਓ ਪੁੱਤਰ ਵੀ। ਲੇਕਿਨ ਇਹ ਰੇਸ਼ੋ ਬਹੁਤ ਘੱਟ ਆ, ਜਨਰਲ ਗੱਲ ਹੁੰਦੀ ਹੁੰਦੀ ਹਮੇਸ਼ਾ ਕਿ ਯਾਰ ਦੋਸਤ ਜਿਹੜਾ ਹੁੰਦਾ ਨਾ ਸਾਜ, ਸਹੀ, ਬਹੁਤ ਸਾਰੀਆਂ ਗੱਲਾਂ ਫਰੀਦ ਸਾਬਰੀ, ਬਹੁਤ ਸਾਰੀਆਂ ਗੱਲਾਂ। ਤੇਰਾ ਭਰਾ ਵਾ ਕੀ ਨਾਂ ਉਹਦਾ? ਮਜ਼ਰ ਜੋਜ਼ਫ, ਕੀ ਮਜ਼ਰ? ਮਜ਼ਰ, ਮੈਂ ਤੁਹਾਡੇ ਭਰਾ ਦਾ ਨਾਮ ਬਰਨਾਟ ਲਿਆ। ਅੱਛਾ ਅੱਛਾ ਅੱਛਾ, ਜੋਜ਼ਫ ਹੈ ਨਾ, ਮਜ਼ਰ, ਮਜ਼ਰ, ਸੋਰੀ, ਮਜ਼ਰ ਤੇਰਾ ਭਰਾ ਹੈਗਾ। ਤੂੰ ਦੱਸ ਕਿ ਤੇਰੇ ਐਸੇ ਹਜ਼ਾਰ ਮਸਲੇ ਨੇ ਜਿਹੜੇ ਤੂੰ ਮੇਰੇ ਨਾਲ ਆ ਕੇ ਕਹਿੰਦਾ ਸਾਜ ਜੀ ਕਾਰ ਆ ਗੱਲ, ਤੂੰ ਉਹਦੇ ਨਾਲ ਨਹੀਂ ਕਰ ਸਕਦਾ, ਨਹੀਂ ਕਰਦਾ ਉਹਦੇ ਨਾਲ, ਤੂੰ ਇੱਕ ਲੌਜਿਕ 'ਤੇ ਗੱਲ ਕਰੇਗਾ, ਇਹ ਸੋਰੀ ਲੌਜਿਕ ਕਹਿ ਰਿਹਾ, ਉਹਦੇ ਨਾਲ ਤੂੰ ਇੱਕ ਜ਼ਰੂਰਤ ਦੇ ਤਹਿਤ ਲਿਮਿਟ, ਇੱਕ ਲਿਮਿਟ 'ਚ ਗੱਲ ਕਰੇਗਾ। ਯਾਰ ਦੀ ਤਾਂ ਲਿਮਿਟ ਕੋਈ ਨਹੀਂ ਹੁੰਦੀ, ਅਸੀਂ ਮੁਸ਼ਾਇਰਾ ਕਰਦੇ ਹਾਂ, ਮੁਸ਼ਾਇਰਾ, ਮੁਸ਼ਾਇਰੇ 'ਚ ਆਪਾਂ ਸਲਵਾਰਾਂ ਕਮੀਜ਼ਾਂ ਪਾਈਆਂ ਨਵੀਆਂ ਸਵਾਈਆਂ, ਉਹ ਮੇਰਾ ਦੋਸਤ ਆ ਮਲਕ ਅਸਗਰ ਗੁਲਾਮਾਬਾਦ, ਉਹਦੀਆਂ ਲੂਮਾਂ ਨੇ, ਐਕਸਪੋਰਟ ਦਾ ਮਾਲ ਬਣਦਾ, ਜਿਹਨੇ 7-8,000 ਰੁਪਏ ਦਾ ਸੂਟ ਆ ਇੱਕ, ਜਿਹੜਾ ਆਪਾਂ ਮੁਸ਼ਾਇਰਿਆਂ 'ਚ ਪਾ ਕੇ ਬਿੰਨੇ, ਦੇਖਿਆ ਨਾ ਤੁਸੀਂ? ਅੱਛਾ, ਉਹਨੂੰ ਮੈਂ ਕਿਹਾ ਇੱਦਾਂ ਮੁਸ਼ਾਇਰਾ ਕਰਨਾ ਮਲਕ, ਜੇ ਉਹ ਗੱਲਬਾਤ, ਉਹਨੇ ਇੱਦਾਂ ਜਿਵੇਂ ਮੇਰੇ ਨਾਲ ਬਹੁਤੀ ਉਹਨੂੰ ਟੈਨਸ਼ਨ ਹੁੰਦੀ ਹੈ, ਇੱਥੇ ਆ ਕੇ ਤੇ 5-6 ਸੂਟ ਪਹਿਲੇ, ਫਿਰ 5-6 ਸੂਟ ਪਾਲ, ਫਿਰ 5 ਸੂਟ ਉਦੋਂ ਦੇ ਕੇ ਗਿਆ, ਯਾਨੀ ਉਹਨੇ ਕੋਈ ਕੰਮ ਅਜ਼ ਕੰਮ ਉਹਨੂੰ, ਮੈਨੂੰ ਕਹਿੰਦਾ ਤੈਨੂੰ ਮੈਂ 15-20 ਸੂਟ ਮੈਂ ਤੈਨੂੰ ਦੇ ਦਾਂਗਾ, ਠੀਕ ਆ ਜੀ, ਇਸ ਤੋਂ ਪਹਿਲੇ ਵੀ, ਯਾਨੀ ਉਹ ਯਾਰ ਆ ਮੇਰਾ, ਉੱਧਰ ਮੈਂ ਉਹਨੂੰ ਕਹਿ ਰਿਹਾ ਸੀ ਯਾਰ ਮਲਕ ਵੇਖ ਲਾ ਕਿ ਇੱਕ ਵਾਰੀ ਇੱਦਾਂ ਹੋਇਆ ਸੀ ਅਤੇ ਮੈਂ ਤੇਰੇ ਕੋਲ 2,000 ਰੁਪਈਆ ਲਿਆ ਸੀ, ਇੱਕ ਵਾਰੀ ਇੱਦਾਂ ਹੋਇਆ ਸੀ ਮੈਂ ਤੇਰੇ ਕੋਲ 1,000 ਰੁਪਈਆ ਲਿਆ ਸੀ, ਇੱਕ ਵਾਰੀ ਮੈਂ ਤੇਰੇ ਕੋਲ 1,500 ਲਿਆ ਸੀ, ਅਤੇ ਮੈਂ ਕਿਹਾ ਤੈਨੂੰ ਅੱਜ ਇੱਕ ਹੋਰ ਗੱਲ ਦੱਸਾਂ, ਕਹਿੰਦਾ ਹਾਂ ਦੱਸ, ਮੈਂ ਕਿਹਾ ਇੱਕ ਵਾਰੀ ਨਾ ਮੈਂ ਤੇਰਾ 2,000 ਰੁਪਈਆ ਦੇਣਾ ਸੀ ਅਤੇ ਅੱਗੋਂ ਫਿਰ ਮੈਨੂੰ ਲੋੜ ਪੈ ਗਈ, ਅਤੇ ਪੈਸੇ ਮੈਂ ਉਨੇ ਹੀ ਮੰਗਣੇ ਜਿੰਨੇ ਮੈਨੂੰ ਘਰ ਲੋੜ, ਯਾਨੀ ਅਗਰ ਮੈਨੂੰ 4,000 ਰੁਪਇਆ ਮੈਂ ਕਿਰਾਇਆ ਦੇਣਾ ਨਾ, ਅਤੇ ਮੈਂ ਇਹ ਨਹੀਂ ਕਰਨਾ ਕਿ ਮੈਂ 6 ਮੰਗ ਲਾਂ ਕਿਸੇ ਕੋਲ, ਨਹੀਂ ਮੈਂ 4 ਹੀ ਮੰਗਣਾ। ਅਤੇ ਮੈਂ ਉੱਧਰੋਂ ਉਹਦਾ ਟਾਈਮ ਹੁੰਦਾ ਸੀ ਨਾ ਕਿ ਮਤਲਬ ਮੈਂ ਤੈਨੂੰ ਮਹੀਨੇ ਬਾਅਦ ਦੇ ਦਿਆਂਗਾ, ਅਤੇ ਮਹੀਨਾ ਲੰਘ ਗਿਆ, ਅਤੇ ਮੈਂ ਹੁਣ ਉਹਦੇ ਨਾਲ ਫਿਰ ਰਿਹਾ, ਉਹਨੂੰ ਮੈਂ ਹੁਣ ਆਹ 3-4 ਦਿਨ ਪਹਿਲਾਂ ਜਦੋਂ ਸੂਟ ਦੇਣ ਆਇਆ ਮੈਨੂੰ ਉਦੋਂ ਗੱਲ ਦੱਸੀ, ਮੈਂ ਕਿਹਾ ਮੈਂ ਇੱਦਾਂ ਆਇਆ ਅਤੇ ਤੂੰ ਮੈਨੂੰ ਸਨੋਕਰ 'ਤੇ ਲੈ ਗਿਆ, ਅਤੇ ਮੈਂ ਚੁੱਪ ਕੇ ਹੁਣ ਪਹਿਲੇ ਤਾਂ ਮੈਂ ਦੇਣੇ ਨੇ, ਅੱਗੋਂ ਮੈਂ ਕਿੱਦਾਂ ਲੈਣੇ ਹੋਰ? ਅਤੇ ਮੈਂ ਕਿਹਾ ਤੈਨੂੰ ਨਾ ਤੂੰ ਆਪਣੇ ਹਿਸਾਬ ਨਾਲ ਮੈਨੂੰ ਫਰਾਈ ਜਾ ਰਿਹਾ ਸੀ, ਅਤੇ ਮੈਂ ਇਸੇ ਚੱਕਰ 'ਚ ਕਿ ਤੇਰੇ ਨਾਲ ਕਿੱਦਾਂ ਤੈਨੂੰ ਗੇੜਾ ਦੇਣਾ, ਅਤੇ ਤੂੰ ਫਿਰ ਉਸ ਨੌਕਰ 'ਤੇ ਆਪਾਂ ਗਏ ਸਾਂ, ਤੂੰ ਉੱਥੇ ਖੇਡਣ ਲੱਗ ਪਿਆ, ਦਈਏ ਫਿਰ ਮੈਂ ਤੈਨੂੰ ਕਿਹਾ ਯਾਰ ਮਾਲਕ ਮੈਨੂੰ 2,500 ਰੁਪਈਆ ਚਾਹੀਦਾ ਵਾ ਇਸ ਤਰ੍ਹਾਂ, ਅਤੇ ਤੂੰ ਅੱਗੋਂ ਇਹ ਵੀ ਨਹੀਂ ਕਿਹਾ ਕਿ ਤੂੰ 2 ਤਾਂ ਮੈਂ ਤੇਰੇ ਕੋਲ ਪਹਿਲਾਂ ਲੈਣਾ ਵਾ, ਉਹ ਵੀ ਉਦੋਂ ਹੈਂਡ ਟੂ ਮਾਊਥ ਸੀ, ਮਤਲਬ ਉਹ ਸਟੂਡੈਂਟ ਐਪ ਸੀ, ਉਹਨੂੰ ਵੀ ਕਰੋਨਾ ਕੇ ਖਰਚਾ ਮਿਲਦਾ ਸੀ, 1,000-2,000 ਜਿੰਨਾ ਕੁ ਕੁਆਰੇ ਬੱਚੇ ਨੂੰ ਘਰੋਂ ਮਿਲਦਾ ਵਾ, ਅਤੇ ਤੂੰ ਮੈਨੂੰ ਫਿਰ 2,500 ਰੁਪਈਆ ਦਿੱਤਾ ਸੀ, ਠੀਕ ਹੈ ਨਾ। ਅੱਛਾ ਹੁਣ ਅੱਜ ਮੇਰੇ ਕੋਲ ਅੱਲਾ ਦਾ ਸ਼ੁਕਰ ਆ ਪੈਸੇ ਹੈਗੇ ਨੇ, ਵਾਹਦ ਉਹ ਬੰਦਾ ਵਾ, ਯਾਨੀ 2-3 ਐਸੇ ਮੇਰੀ ਲਾਈਫ 'ਚ ਬੰਦੇ ਨੇ ਜਿਹਨਾਂ ਕੋਲ ਮੈਂ ਮੰਗ ਕੇ ਚੀਜ਼ਾਂ ਖਾ ਲੈਂਦਾ, ਮੰਗ ਕੇ ਮੈਂ ਰੋਟੀ ਉਹਨਾਂ ਕੋਲ ਖਾਣਾ, ਮੰਗ ਕੇ ਉਹਨਾਂ ਕੋਲ ਮੈਂ ਹੱਕ ਨਾਲ ਚੀਜ਼ਾਂ ਮੰਗ ਲੈਂਦਾ, ਉਹ 2-3 ਦੋਸਤ ਨੇ, ਮੈਂ ਆਪਣੇ ਭਰਾ ਨੂੰ ਨਹੀਂ ਕਹਿੰਦਾ, ਠੀਕ ਹੈ ਜੀ।
अच्छा कि मैनू माण उन्होंने ज्यादा वा कि मैं उन्होंने मतलब मेरा इश्तियाक दोस्त आ मेरे को कोरे गड्डी होंगी सी इश्तियाक इदा का मेरा यार आ भी उन्होंने मैं कहना यार इश्तियाक घर मैं लाहौर हाँ स्ट्रगल कर रहा तो उन्हें कहना की मैं कहना घर नहीं है उन्हें घर जाना तो उन्हें राशन या पैसे या दवाई या उन्होंने मैं कहना कि यार दवाई लैनी है तो तू 200 दे 500 दे 1000 दे राशन दे आटा दे वो मेरा दोस्त है ठीक है जी हूँ मैं कोहिनूर से जॉब कर रहा तो मेरी मेरे को कोरे गड्डी सी 4.5 लाख की मैं ली सी तो हूँ मेरा यार आ एक मिसाल आ तो मैं जा रहा वा तो उस शुगर लाइन उन्हें अगे आ गया खलो गया रजाबाद 10 नंबर गली खलो गया तो मैं उतर गया तो कहता बेच नहीं गड्डी तो मैं कह लैला तो मेरी कंडीशन ये कि यह मैंने कहे ना कि चाबी फड़ा दे तो मैं फड़ा के घर चल जाना यानी मैं नहीं देखता किस बंद ने मैनू 5000 की मदद की तो गड्डी मेरी 4.5 लाख की मैं वो टाइम देखता हूं कि यार वो टाइम जरा ना 4.25 करोड़ ना भी मैं पूरा नहीं कर सकता ठीक है जी अगे खलो गया नाल भैन से व्डे तो कहता किन्ने पैसे लैने मैं क्या जिन्ने तेरे को है दे कहता मेरे को 2.5 लाख मैं क्या दे उन्हें गड्डी फड़ी है बूहे तो खिलारती है 2.5 लाख 4.5 की 4.5 की गड्डी उन्हें 2.5 लाख रुपया दिता मैं फट के तो घर चला गया क्या समझ आ रही ना क्या गल है कि फिर मैनू भी याद से कि यार इदा गलबात वह मैं कहना ना 2 आ 1.5 आ मैं अल्लाह की कसम कहना लिया फड़ा पै मैं उसका हिसाब ही नहीं किया बस करो उसका जी सा यार शर्ट दे दो तो 19 बारी सुनाई यार एक शो की गल ना वो शो की गल ना 19 बारी तुम सुना मैं ठीक है ना तो उन्होंने मैं सुना इस तो मैं पता है कोई असर ही नहीं गा गैरत वाले एक बार सुनाया काफ़ी होंगे तू अपनी आप ही कटाई करी जा रहा तेन 19 बारी सुनाया तू फिर नहीं हट रहे यार की गल करो ना तो हम समान टीपू भाई आए दुबई तो तुम ओनू एयरपोर्ट तो नहीं लैन गए वो बेचारा बस दे मगर इंज लमक के नहीं नहीं पाया नहीं नहीं ओ मेरी गल सुन लो मैं उस्ताद जी मैं गलत गल नहीं करना अच्छा दुबईयों आया बस दे मगर केड़ा पलदा पहले कह रहा ओ दुबईयों आया बैग उन्हें पाया नहीं नहीं बस दे मगर केड़ा बेचारा ओ तो छल्ली खान डया ठीक है ते ओ दे सिर च कट्टा एक गन्ना वजा के ते ट्राली ते ओ दे आ इस चीज ते चीरा मैं रस्ते च जाने मोटरसाइकिल खिलारी ते मैं फड़िया ते मैनूं कहिंदा नहीं मैं उत्ते ही चंगा उत्ते उत्ते बस दे बेचारा बैग अच्छा मेरे तक पहुंचण तो पहले उहदा जो भी होया उहदा मैं की जिम्मेदार हां मतलब के चिकड़ दे विच वट्टा मारो ते छिटे अपने पैंदे अच्छा सुजू फोर ए चिकड़ा नेवर वटा पाजी मैं एक मैं गल आखरी सुन सुन फॉर प्रा भैन प्रा ठीक है लेकिन गल दसा मैं ते जमाना आज बड़ा एडवांस हो गया दुनिया बड़ी आगे चले गई किसी कोले ना वक्त नहीं हैगा कि यार बन के ते लंबियां चौड़ियां जारियां सुन दसा जी अगले नु भी सुनया करो तेरे नहीं हैगा मेनू भरावां दी भरा मेरा पुत्र मेरा भरा मजर मेरे नाल असी रात भी बैंना ना मेरे उत्ते अक्सर सुतेयां पे उत्ते डिग पैंदा ਮੈਨੂੰ ਉਠਾਉਂਦਾ ਇਦਾਂ ਵਾ ਮੈਂ ਕਦੀ ਕਦੀ ਲੜ ਪੈਂਦੇ ਅਸੀਂ ਵੀ ਯਾਰ ਇਹ ਕਿਹੜਾ ਤਰੀਕਾ ਉਠਾਉਣ ਦਾ ਮੈਨੂੰ ਯਕੀਨ ਕਰੋ ਮੈਨੂੰ ਨਹੀਂ ਸੀ ਪਤਾ ਹੁੰਦਾ ਕਿ ਕਿਸੇ ਟਾਈਮ ਉਹ ਨਵਾਂ ਸੂਟ ਪਾ ਕੇ ਇੱਕ ਸ਼ਾਦੀ ਤੇ ਚੱਲਾ ਤੇ ਮੈਂ ਕਿਹਾ ਮੈਂ ਸ਼ੋਅ ਤੇ ਜਾਣਾ ਯਾਰ ਤੇ ਮੈਂ ਅੰਦਰ ਕਹਿਣ ਦਾ ਕੱਪੜੇ ਨੇ ਇਸਤਰੀ ਕੀਤੇ ਤੇ ਉੱਧਰ ਗਿਆ ਉਹਨੇ ਜਾ ਕੇ ਤੇ ਆਪਣੇ ਕੱਪੜੇ ਲਾ ਕੇ ਨਾ ਤੇ ਕਹਿੰਦਾ ਅੰਮੀ ਉਹਨੂੰ ਕਿਹਾ ਉਹ ਸੂਟ ਤੋਂ ਇਸਤਰੀ ਹੋਇਆ ਪਿਆ ਨਵਾਂ ਸੂਟ ਉਸਤਾਦ ਜੀ ਤੇ ਕਦੀ ਯਾਰ ਨਾ ਕਰ ਸਕਦਾ ਹਾਂ ਤੁਸੀਂ ਇਹਨੂੰ ਅਗਲੀ ਗੱਲ ਦੱਸ ਘਟਿਆ ਤੈਨੂੰ ਇੱਕ ਸੂਟ ਸਾਲਿਆ ਕਹਿੰਨੇ ਆ ਉਹਨੇ 36 ਸੂਟ ਨਵੇਂ ਭੇਜ ਦਿੱਤੇ ਨੇ ਤੂੰ ਤੂੰ ਮੇਰਾ ਯਾਰ ਹੈ ਨਾ ਤੂੰ ਫਰੀਦ ਮੇਰਾ ਯਾਰ ਨਹੀਂ ਤੇ ਉਹ ਵੀ ਦੱਸ ਨਾ ਕਿ ਜਦੋਂ ਤੂੰ ਵਿਆਹ ਤੋਂ ਵਾਪਸ ਆਇਆ ਤੇ ਉਹ ਡੇੜੀ 'ਚ ਖੜਾ ਸੀ ਕਿ ਪੈਣ ਲਾਓ ਇਹ ਕਿਹਨੇ ਦੱਸਣੀ ਲੜਾਈ ਵਾਲੀ ਗੱਲ ਕਰਦੇ ਉਹ ਸਮਾਨ ਟੀਪੂ ਟਿਸ਼ੂ ਆਪਣਾ ਸ਼ੈਂਪੂ ਮੰਗਿਆ ਪਰਫਿਊਮ ਸਮਾਨ ਟੀਪੂ ਨੇ ਲਾਕ ਲਾ ਲਿਆ ਆਪਣੇ ਵੀ ਇਹ ਪਰਫਿਊਮ ਵਾਲੀ ਸਾਈਡ ਨਾ ਨਹੀਂ ਯਾਰ ਵੇ ਤੂੰ ਮੈਂ ਤੇ ਕਿਉਂ ਝੂਠ ਬੋਲਦਾ ਮੈਂ ਗੱਲ ਮੈਂ ਸਕ੍ਰਿਪਟ ਜਾਂ ਕਾਮੇਡੀ ਨਹੀਂ ਕਰ ਰਿਹਾ ਤੂੰ ਕਿਉਂ ਕਰ ਰਿਹਾ ਯਾਰ ਗੱਲ ਯਾਰਾਂ ਦੀ ਹੋਣੀ ਤੂੰ ਮੇਰਾ ਯਾਰ ਹੈ ਨਾ ਫਰੀਦ ਤੂੰ ਅਗਰ ਜੇਲ੍ਹ ਦੇ ਵਿੱਚ ਚਲਾ ਜਾਏ ਕਤਲ ਦੇ ਕੇਸ 'ਚ ਮੈਂ ਰੋਟੀ ਲੈ ਕੇ ਉਹ ਦਫਾ ਮਾਰ ਮੈਂ ਯਾਰੀ ਨਿਭਾਉਂਗਾ ਫਰੀਦ ਯਾਰੀ ਨਿਭਾਏਗਾ ਤੈਨੂੰ ਮੈਂ ਕਹਿਣ ਨੇ ਵਾ ਤੂੰ ਪਤਾ ਨਹੀਂ ਕਿਹੜੇ ਕੰਮ 'ਚ ਪੈ ਇੱਕ ਗੱਲ ਦੱਸਦਾ ਮੈਂ ਮਿਸਾਲ ਦੇ ਜ਼ਰੀਏ ਸਮਝਣਾ ਤੁਹਾਡਾ ਕੰਮ ਆਪ ਨਾ ਚੱਜ ਨਾਲ ਵਸੀ ਤੇ ਦੂਜਿਆਂ ਨੂੰ ਦਿੰਦੀ ਆ ਮੱਤੀ ਅੱਛਾ ਤਾਂ ਮੂੰਹ ਵੇਖ ਕੇ ਸਾਨੀ ਕੀ ਬਿੱਕੀ ਜਿੱਜੀ ਨੀ ਬਿੱਕੀ ਚ ਬਿੱਕੀ ਮੈਂ ਤੇਰਾ ਮੂੰਹ ਚੁੰਮ ਲੈਣਾ ਸੀ ਪਰ ਮੇਰੇ ਬੋਲ ਸੜ ਜਾਣੇ ਗੱਲ ਕੈਸੀ ਆ ਤੂੰ ਗੱਲ ਦੱਸ ਬੜੀ ਗੱਲ ਵੈ ਸਾਜੀ ਕਰੋ ਇਹਦਾ ਤਸ਼ਰੀਹ ਕਰੋ ਨਹੀਂ ਕਿੰਨੀ ਦੇਰ ਹੋ ਗਈ ਤੇਰੇ ਵਿਆਹ ਨੂੰ ਤਕਰੀਬਨ 6 ਮੰਥ ਤੇ 6 ਮੰਥ ਚ ਤੇ ਸੜੇ ਨਹੀਂ ਉਹਦਾ ਚੁੰਮਣ ਨਾ ਸੜ ਜਾਣੇ ਅੱਛਾ ਵੇਖ ਲਓ ਹੁੰਦੀ ਹੈ ਅੱਛਾ ਮੇਰੀ ਗੱਲ ਸੁਣ
कट के गई नहीं कोई नहीं कट नहीं कोई नहीं कट के ते गल है कि उन उदी मां नूं पुछो की हीरा वा ते मैं उहनूं कहिंदा उदी साडी भरजाई नूं पुछ और जदों सवेरे उठी है ना उदों मूंह भी धो के आई दी आ गिड भी साफ कर ली दी है अच्छा मैं भरजाई को पुछया वा ते अगों कहिंदे आ बा जा पा ते मैं हुण उत्थे की करां नहीं ओ तू किसे होर दी भरजाई को पुछ लिया ठीक है ना या मामा भरावां कहिंदे ने वीर वीरां दे दर्दी हुंदे ते वीर वीरां दीआं बाहां प्यो सरदा है ताज मुहम्मद मावा ठंडिया छावा यार बड़े वे शार ने कहने के मुड़ के देखा जो कमी गाह की तरफ अपने ही दोस्तों से मुलाकात हो फिर वो यार ते ना होए देखा, जो देखा जो चेहरा तेरा मौसम भी प्यारा लगा यार वर्गा खूबसूरत रिश्ता कोई नहीं भरा रिश्ता वा यार वर्गी फीलिंग भरा च कदी नहीं आ सकती को बचपन का यार दसो बचपन जेड़ा लंगोटिया जिद ना यानी बैन खलोन खान पीन सब तो ज्यादा गुजरिया उस आज लंगोटिया की होंदा है पहले मेनू आ दस जदों निकरा पा के फिरदे बच्चे नंगे निकरा पा के फिरदे लंगोट लंगोट टाइप इना दे उधर रवाज नहीं पत्ते बन के फिरदे रे अच्छा अच्छा जी लो जी लिया दा गल है फरीद साहब मेनू तेरी आदत बड़ी अच्छी लगदी है किदी फरीद दी देखो कई बंदे होंदे ने भावे मैं उस्ताद हां भावे मैं पियोवां बजावां भावे मेरा शागिर्द आ लेकिन मेनू वो बंदे बड़े अच्छे लगदे ने जिहड़े गल सुन के ना ते गल नू कुरेदे ने कि भाजी किदां यह बड़ी अच्छी गल उन्होंने बहस करने का मजा आता वो भी नहीं बंदा सही होंगे कि सार ने कहता अच्छा मान ली तो जा कहना यार गलत गल फरीद की बड़ी अच्छी आदत है तुम्हें चंगा लगता नहीं चंगा मैं कदों क्या लगता आदत मैं क्या अच्छी उस्ताद जी अल्लाह माफ करे मैं कसम खाने तैयार नहीं कसम खाने तैयार की होंगे बंदा मतलब कसम खाने बंदा पार्लर जाता पहले कि यार मैं तैयार कर दे मैं इस तुम कसम खानी कभी बंदा देखा भी उन्हें कसम खानी हो कॉस्मैटिक दुकान से जाके बंदा शॉपिंग कर रहा हो यार दो बेसा दो सुरखियां ते लश्कारा दे मैं कसम खानी मैं तैयार होना मतलब पेंट कोट वाली दुकान से जाके ना वे दो घंटे जे सीधे मैं शाम को कसम खानी मैं तैयार हो गया भी कसम खान नू मैं तैयार हां तैयार की मतलब बंदा साबण लाके तौली लाके वॉशरूम च वड़िया होवे किधर चलना आ ते मैं जी कसम खानी मैं तैयार होला हां ए कसम खान नू तैयार हां तैयार की मतलब साई भाई ਤੁਹਾਡਾ ਗਾਫਲ ਪੁਣਾ ਦੂਰ ਕਰ ਰਿਹਾ ਹੈ ਤੁਸੀਂ ਕਹਿੰਦੇ ਹੋ ਮੈਨੂੰ ਚੰਗਾ ਲੱਗਦਾ ਬਾਹਰ ਸਾਰਿਆਂ ਨੂੰ ਭਲਾ ਕੀ ਕਹਿੰਦਾ ਮੈਂ ਕਿਦੋਂ ਕਹਿ ਮੈਨੂੰ ਚੰਗਾ ਲੱਗਦਾ ਮੈਂ ਕਹਿ ਮੈਨੂੰ ਇਹਦੀ ਇਹ ਆਦਤ ਬੜੀ ਅੱਛੀ ਲੱਗਦੀ ਆਦਤ ਹੈ ਵੀ ਆਦਤ ਚੰਗਾ ਕਿਸ ਲਾਂਤੀ ਨੂੰ ਲੱਗਦਾ ਮੈਂ ਕਿਹਾ ਬਾਹਰ ਸਾਰਿਆਂ ਨੂੰ ਪਤਾ ਕੀ ਕਹਿਣ ਦਿਆ ਠੀਕ ਹੈ ਬਾਹਰ ਇਹਨੂੰ ਵੀ ਕਹਿਣ ਸਜਾਦਾ ਹੈ ਕਿ ਨਹੀਂ ਮੈਂ ਇਹਨੂੰ ਕਿਹਾ ਤਮੀਜ਼ ਨਾਲ ਬੋਲਿਆ ਕਰੋ ਮਾਈ ਬਾਪ ਤੁਹਾਡੇ ਤੇਰੇ ਹੋਣਗੇ ਮੇਰੇ ਤੇ ਨਹੀਂ ਹੈ ਹੁਣ ਇਹ ਰਾਤ ਵਾਸਤਾ ਆ ਤੇਰੀਆਂ ਅੱਖਾਂ ਦੇ ਹਲਕੇ ਆ ਤੇਰਾ ਮੂੰਹ ਗੈਂਡੇ ਵਰਗਾ ਆ ਤੇਰੇ ਸਬੂਤ ਹੈਗਾ ਮੁੰਡਾ ਤੇਰਾ ਨਸ਼ਾ ਕਰਨ ਲੱਗ ਪਿਆ ਇਹਨਾਂ ਗੱਲਾਂ ਤੋਂ ਆ ਸਿਰਫ ਤੇਰੀਆਂ ਹਰਕਤਾਂ ਦੀ ਵਜ੍ਹਾ ਤੋਂ ਕੱਲ ਭਾਏ ਨੂੰ ਕਹਿ ਨਹੀਂ ਦਿਆ ਸੀ ਮੈਂ ਹੁਣ ਵੇਖੀ ਮੱਕੂ ਥੱਪਣਾ ਪਾਇਆ ਹੁੰਦਾ ਉਹ ਤਾਂ ਸੋਚ ਗਿਆ ਆਹੋ ਤੇ ਮੈਂ ਵੀ ਸੋਚ ਬਕਵਾਸ ਕੀਤੀ ਸੀ ਨਹੀਂ ਨਹੀਂ ਤੂੰ ਹਕੀਕਤ ਵੀ ਨਹੀਂ ਕਹਿਣ ਲੱਗਾ ਨਾ ਯਾਰ ਫੈਸਲ ਭਾਈ ਝੂਠ ਬੋਲਿਆ ਕਰੋ ਮਿੱਧੇ ਫਰੂਟ ਵਰਗਾ ਮੂੰਹ ਹੋ ਗਿਆ ਤੁਹਾਡਾ ਅੱਲਾ ਮਾਫ ਕਰੇ ਝੂਠ ਬੋਲ ਬੋਲ ਕਿ ਤੂੰ ਇੱਕ ਇੱਕ ਵਾਰੀ ਉਸਾਈ ਨੇ ਜੀ ਕਰ ਨਾ ਪਰ सोटी लब यार उस्ताद की खैर नहीं प्यार कर दी बहरहाल यार गल एक मेरा यार दा मैं जिक्र भुल गया रजा अपना रजा जिम्मेदारी है उस्ताद जी और ऐसा यार मैं कह देना ना कि उस्ताद कीबोर्ड मैं लैनी है पियानो याद आ कैसी ओदी रोलैंड दी आहो वड्डी वड्डी ठीक है जी तो वह चुप कर जाता वो ये नहीं कहता कि भी अच्छा यार उन्हें जेन च रख लेना जितों का हिसाब लगा ना या किसी ने आना आया उन्हें भेज देनी मतलब ये जो दो तीन यार है ना जिन्हें मान होता यार मैं आ चीज़ चाहिए है पूरी दुनिया च लोग मैं कहते जानी भाई दसो की चाहिए नहीं कहते दसो की चाहिए जो मैं कुछ चाहिए होता ना उदो ए दो तीन यार ने कपड़ा सी मम्मा लकसकर नु कहता ठीक है ना होर कोई ऐसा काम हुंदा मैं उस्मान नु कह देना यार जो कोई चीज यूके दी उनु कह देना फिर होर भी एक दो दोस्त जो भाए अपने
मतलब वो इस तरह का प्यार करने वाले ने ए कोई नहीं हुंदा। हां एक हुंदा मांगे की आदत अंदर नीयत गंदी कि हर को पोट लवो पोट लवो। एक हुंदा मान के तुसी उहदे नाल इन्ना कि जो फिर उहनू कल तो यारी हुंदी है उहदे नाल उहनू कोई हुंदा मसला उदो तुसी भी अपना आप सारा कुछ इंज खिलार दिंदे कि भाई आला फट अम्मा दा वार ए मैं गल कर रहा कसम वाली गल नहीं क्या बात है। लेकिन उस्ताद जी रजा भाई ताडे बहुत अच्छे दोस्त ने लेकिन उस्ताद जी मेरे नाल उन्होंने धोखा कीता बस मैं दसांगा ऑफ द रिकॉर्ड तुहानू। यार इन्हें उन्होंने कोलो गोलियां मंगाईयां ने ओ गोलियां नहीं मंगाईयां मोबाइल उन्होंने मैनू लै के चले गए वापस आईफोन आईफोन 40 प्रो जिहड़ा लै के मेरे लिए आए ने नहीं 40 प्रो उन्होंने नहीं लिया नहीं उन्हें कोई तेरे लिए छोटी प्रो लिया वा 40 प्रो नहीं लिया तीन टीवी नजर यार यार ही कौन ने सारे मैं नहीं कहता मैं मेनू मेरा यार कहना मेरा भरा मैं कहना यार भरा ना क्या कर तू मेनू क्या कह मेरा यार सारे कौन ने भैन ए सारे साढ़े फ्रेंड दोस्त ये साढ़े रिश्ते भी ने साड़िया मावा भैन भी ने ठीक है ना तो साढ़े भरा भी ने साढ़े यार भी ने सही गल और यार की सब तो खूबसूरती यार ही होंगी है कि भरा तो कितना कितने कितना कितने कोई लालच होएगी शायद जायदाद के विचों कल शरीके दे विचों यार नू तो लालच ही कोई नहीं होंगी यार बेतुका बेतुका नहीं बर्तना तो लड़ाई क्योंकि बुढ़िया पै जा बच्चे हो जाते शरीका आता यार ना केड़ा होना कोई चक्कर नहीं और वो तुसी अगर मैं कर रहे हैं या वो कर रहे हैं या आपा कर रहे हैं असी साड़ी वापसी का साड़ा कोई चक्कर ही नहीं होता। क्या बात है सारा जिथे साजी मैं फसिया ना या जिथे कोई बंदा फसदा मैं इसलिए मैं अक्सर शोआ च कहना ना एक नस्ली यार ताड़े कोवे नस्ली लाइफ च एक नस्ली यार ताड़ी कांड नहीं लगन देगा सही गल वाकई सही गल कांड नहीं लगन देगा सही गल ते भरा 15 भी आउन तेरे सही गल ते तेरी कांड किते ना किते लगेगी सही गल एक ही नहीं मान लगा एक मेरी मिसाल है भाई नु दा मैं ताड़े कोलो मतलब पूछ हां हां पूछ पूछ चोर चक्का चौधरी ते बुए खड़ी बरात इहदा की मतलब इहदा मतलब यह है कि नादरीन अपना ख्याल रखना कल नू फिर होएगी मुलाकात